ਸਟੂਡੈਂਟ ਕੋਟਾ ਇੱਥੇ ਆ ਰਹੇ ਆ, ਸਟੂਡੈਂਟ ਦਾ ਸਭ ਤੋਂ ਪਹਿਲਾਂ ਕਰੇਜ਼ ਹੁੰਦਾ ਕਿ ਮੈਂ ਟਰੱਕਿੰਗ ਦਾ ਲਾਇਸੈਂਸ ਲੈ ਲਾਂ। ਜਿਹੜਾ ਡਰਾਈਵਿੰਗ ਤਾਂ ਇੱਕ ਛੋਟਾ ਪਾਰਟ ਹੈ ਮੇਨ ਤਾਂ, ਕਿਉਂਕਿ ਜਦੋਂ 5 ਜਾਂ 6 ਵੀਕਾਂ ਦੀ ਟ੍ਰੇਨਿੰਗ ਤੋਂ ਬਾਅਦ ਸਟੂਡੈਂਟ ਡਰਾਈਵਰ ਬਣ ਕੇ ਐਕਸਲੇਟ ਰੋਡ 'ਤੇ ਜਦੋਂ ਹਿੱਟ ਕਰਦਾ, ਉਹਨੂੰ ਐਡੇ ਚੈਲੇਂਜਸ ਸਾਹਮਣੇ ਕਰਨੇ ਪੈਂਦੇ ਆ। ਜੇ ਉਹਨਾਂ ਬਾਰੇ ਉਹਨੂੰ ਟਿਪ ਹੋਵੇ, ਕੋਈ ਨੌਲੇਜ ਹੋਵੇ ਤਾਂ ਉਹ ਸੇਫ ਰਹਿੰਦਾ। ਸੋ ਮੈਨੂੰ ਆਲਮੋਸਟ 1 ਮਹੀਨਾ ਹੋ ਗਿਆ ਟ੍ਰੇਨਿੰਗ ਲੈਂਦੇ ਨੂੰ, ਅਤੇ ਸਰ ਨੇ ਸਾਨੂੰ ਬਹੁਤ ਵਧੀਆ ਸਿਖਾਇਆ, ਅਤੇ ਵਿਦਿਨ ਮੰਥ ਮੇਰੀ ਟ੍ਰੇਨਿੰਗ ਕੰਪਲੀਟ ਹੋ ਗਈ, ਅਤੇ ਬਹੁਤ ਜਲਦੀ ਸਾਨੂੰ ਇਗਜ਼ਾਮ ਵੀ ਫਿਲ ਕਰਤਾ ਸਰ ਨੇ, ਅਤੇ ਆਈ ਹੋਪ ਕਿ ਮੈਂ ਜਲਦੀ ਮੇਰਾ ਲਾਇਸੈਂਸ ਮੈਂ ਲੈ ਲੂੰਗਾ। ਕੈਨੇਡਾ ਫੈਕਟਸ ਦੇ ਵਿੱਚ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਅਸੀਂ ਅੱਜ ਗਲੋਬਲ ਟਰੱਕਿੰਗ ਅਕੈਡਮੀ ਵਾਲੇ ਸੁਰਿੰਦਰ ਬਾਠ ਜੀ ਕੋਲ ਆਏ ਹਾਂ। ਇਸ ਇੰਡਸਟਰੀ 'ਚ ਤੁਸੀਂ ਕਿਉਂ ਆਏ? ਤੁਸੀਂ ਤਾਂ ਭਾਰਤ ਦੇ ਵਿੱਚ ਬੜੇ ਪ੍ਰੋਫੈਸ਼ਨ ਤੁਹਾਡਾ ਸੀਗਾ, ਐਜੂਕੇਸ਼ਨ ਦਾ ਪ੍ਰੋਫੈਸਰ ਸੀਗੇ, ਇਹ ਕਿਰਦਾਰ ਤੁਸੀਂ ਕਿੱਦਾਂ ਨਿਭਾਉਣਾ ਸ਼ੁਰੂ ਕਰਤਾ? ਸਾਡੇ ਵਿੱਚ ਵੀ ਬੜੇ ਵੱਡੇ ਡ੍ਰੀਮ ਸੀ ਕਿ ਐਗਰੀਕਲਚਰ ਕੈਨੇਡਾ 'ਚ ਬਹੁਤ ਹੁੰਦੀ ਹੈ, ਸ਼ਾਇਦ ਮੈਨੂੰ ਆਪਣੇ ਫੀਲਡ ਦੇ ਵਿੱਚ ਇੱਕ ਵਧੀਆ ਅਬਜ਼ਰਵੇਸ਼ਨ ਮਿਲੇ, ਕਿਉਂਕਿ ਐਜੂਕੇਸ਼ਨ ਦੇ ਨਾਲ ਨਾਲ ਮੇਰੇ ਕੋਲ ਇੱਕ ਪ੍ਰੋਫੈਸ਼ਨਲ ਐਕਸਪੀਰੀਅੰਸ ਵੀ ਸੀ। ਪਰ ਜਦੋਂ ਤੁਸੀਂ ਇੱਥੇ ਆ ਕੇ ਲੈਂਡ ਕਰਦੇ ਹੋ ਤਾਂ ਕਈ ਤੁਹਾਡੇ ਨਵੇਂ ਸੁਪਨੇ ਕ੍ਰੀਏਟ ਹੁੰਦੇ ਆ ਅਤੇ ਪੁਰਾਣੇ ਟੁੱਟ ਜਾਂਦੇ। ਤੁਸੀਂ ਸਕੂਲ ਖੋਲ੍ਹ ਕੇ ਲੱਗਦਾ ਹੈ ਤੁਹਾਨੂੰ ਕਿ ਤੁਸੀਂ ਇੱਕ ਡ੍ਰੀਮ ਪੂਰਾ ਕਰ ਲਿਆ ਆ ਆਪਣਾ, ਜਾਂ ਇਹਨੂੰ ਤੁਸੀਂ ਕਿਸੇ ਹੋਰ ਲੈਵਲ 'ਤੇ ਲਿਜਾਣਾ ਚਾਹ ਰਹੇ ਹੋ? ਪਹਿਲੀ ਗੱਲ ਤਾਂ ਮੇਰਾ ਜਿਹੜਾ ਇੱਥੇ ਆਉਣ ਦਾ ਕਾਰਨ ਓਨੈਸਟਲੀ ਮਜਬੂਰੀ ਸੀ, ਕਿਉਂਕਿ ਜਦੋਂ ਮੈਂ ਲਾਇਸੈਂਸਿੰਗ ਸ਼ੁਰੂ ਕੀਤੀ ਉਦੋਂ ਇਹ ਹੁੰਦਾ ਸੀ ਕਿ ਜਿਹਨੇ ਪਿੰਡ 'ਚ ਟਰੈਕਟਰ ਟਰਾਲੀ ਚਲਾਈ ਆ ਉਹ 'ਤੇ ਕਾਮਯਾਬ ਹੁੰਦਾ, ਕਿਉਂਕਿ ਬੈਕਿੰਗ ਮੈਨੂਵਰ ਬੜੇ ਹਾਰਡ ਹੁੰਦੇ ਆ। ਅਤੇ ਮੈਂ ਫੈਮਿਲੀ, ਸਾਡੀ ਫੈਮਿਲੀ ਖੇਤੀ ਦੀ, ਮੇਰੇ ਫਾਦਰ ਸਾਹਿਬ ਡਾਕਟਰ ਸੀਗੇ, ਮੈਂ ਕਦੇ ਵੀ ਟਰੈਕਟਰ ਨਹੀਂ ਚਲਾਇਆ, ਮੈਨੂੰ ਬੜਾ ਹਾਰਡ ਲੱਗਦਾ ਜੇ ਕਿਸੇ ਨੇ ਮੈਨੂੰ ਕਹਿ ਵੀ ਦੇਣਾ ਕਿ ਯਾਰ ਲਾਇਸੈਂਸ ਲੈ ਲਾ, ਮੈਨੂੰ ਐਵੇਂ ਲੱਗਦਾ ਸੀ ਯਾਰ ਮੈਨੂੰ ਵਾਲ ਕੱਢ ਰਿਹਾ। ਕਿ ਟਰੱਕ ਡਰਾਈਵਰ ਬਣਨ ਦਾ ਮਤਲਬ ਸਿਰਫ ਟਰੱਕ ਡਰਾਈਵਰ ਨਹੀਂ, ਜੇ ਤੁਸੀਂ ਇਸ ਇੰਡਸਟਰੀ ਦੇ ਡੀਪ ਜਾ ਕੇ ਦੇਖੋ ਇੱਥੇ ਬਹੁਤ ਤਰ੍ਹਾਂ ਦੇ ਪ੍ਰੋਫੈਸ਼ਨਲਸ ਦੀ ਲੋੜ ਪੈਂਦੀ ਹੈ, ਚਾਹੇ ਉਹ ਟਰੱਕ ਡਰਾਈਵਰ ਨੇ, ਟਰੱਕ ਮਕੈਨਿਕ ਨੇ, ਸੇਫਟੀ ਐਂਡ ਕੰਪਲਾਈਂਸ ਦੇ ਐਕਸਪਰਟਸ ਨੇ ਜੀ, ਅਤੇ ਇੰਸ਼ੋਰੈਂਸ ਇੰਡਸਟਰੀ ਜੁੜੀ ਹੋਈ ਹੈ, ਡਿਸਪੈਚਰਸ ਨੇ, ਬਹੁਤ ਵੱਡੀ ਟੀਮ ਹੁੰਦੀ ਹੈ। ਬੇਸ਼ੱਕ ਨੌਲੇਜ ਟ੍ਰੇਨਿੰਗ ਲੈ ਲਈ, ਸਭ ਤੋਂ ਵੱਡੀ ਹੈਗੀ ਜੀ ਡਿਸਟਰੈਕਸ਼ਨ, ਫਰੀ ਡਾਟਾ ਹੋ ਗਿਆ ਜੀ, ਸਮਾਰਟਫੋਨ ਨੇ, ਨੋਟੀਫਿਕੇਸ਼ਨ ਆਉਂਦਾ, ਸਟੂਡੈਂਟ ਡਰਾਈਵ ਕਰਦੇ ਕਰਦੇ ਸਾਰਾ ਦਿਮਾਗ ਉਹਦਾ ਫੋਨ ਵਿੱਚ ਚਲਾ ਜਾਂਦਾ। ਇੱਕ ਬਜ਼ੁਰਗ ਬੰਦਾ ਵੀ ਆ ਗਿਆ ਕੋਈ, ਉਹ ਕਹਿੰਦਾ ਜੀ ਮੈਂ ਲਾਇਸੈਂਸ ਲੈਣਾ ਆ, ਉਹਨੂੰ ਬਿਲਕੁਲ ਅੰਗਰੇਜ਼ੀ ਬਹੁਤ ਮੁਸ਼ਕਲ ਹੁੰਦੀ ਹੈ ਜੀ, ਇਹ ਸਾਨੂੰ ਸਾਰਿਆਂ ਨੂੰ ਪਤਾ ਆ, ਥੋੜ੍ਹੀ ਬਹੁਤ ਉਹ ਤੁੱਕੇ ਨਾਲ 2-4 ਸ਼ਬਦ ਵਿੱਚ ਅੰਗਰੇਜ਼ੀ ਬੋਲ ਲੈਂਦੇ ਨੇ, ਪਰ ਲੱਗਦਾ ਜਿਹੜਾ ਐਗਜ਼ਾਮੀਨਰ ਹੈ ਉਹ ਇਹ ਵੀ ਦੇਖਦਾ ਆ ਕਿ ਇਹ ਬੰਦਾ ਫੀਲ ਕਰ ਰਿਹਾ ਆ ਇਸ ਪਾਰਟ ਨੂੰ, ਜਾਂ ਸਿਰਫ ਲੈਂਗੁਏਜ ਹੀ ਸੁਣਨੀ ਚਾਹੁੰਦਾ ਜੋ ਰਟਿਆ ਰਟਾਈ ਚੀਜ਼ ਹੈ। ਐਗਜ਼ਾਮੀਨਰ ਵੀ ਕਹਿੰਦੇ ਆ ਕਿ ਅਨਟਿਲ ਜਿਹੜਾ ਸਟੂਡੈਂਟ ਆ ਉਹ ਜੋ ਅਸੀਂ ਉਹਨੂੰ ਪੁੱਛਦੇ ਆ ਉਹਨੂੰ ਐਕਸਪਲੇਨ ਕਰ ਦਿੰਦਾ, ਦਿਸ ਇਜ਼ ਨਾਟ ਅ ਲੈਂਗੁਏਜ ਟੈਸਟ, ਇੱਕ ਸਕਿੱਲ ਟੈਸਟ ਆ, ਜੇ ਉਹ ਸਕਿੱਲ ਨੂੰ ਕਵਰ ਅਪ ਕਰਦਾ ਤਾਂ ਠੀਕ ਹੈ। ਪੰਜਾਬ 'ਚੋਂ ਜਿਹੜਾ ਸਟੂਡੈਂਟ ਜਾਂ ਜਿਹੜਾ ਵਿਅਕਤੀ ਇਹ ਸੋਚ ਕੇ ਆ ਜਾਂਦਾ ਕਿ ਟਰੱਕਿੰਗ ਤਾਂ ਇੱਥੇ ਡ੍ਰੀਮ ਹੈ, ਟਰੱਕਿੰਗ ਇਜ਼ ਲਗਜ਼ਰੀਅਸ ਲਾਈਫ, ਕਿਉਂਕਿ ਇਹਨਾਂ ਨੂੰ ਲੱਗਦਾ ਆ ਕਿ ਤੁਸੀਂ ਸੀਟ ਹਾਰਡ ਸੀਟ 'ਤੇ ਬੈਠੇ ਉਹ ਨਹੀਂ ਮੈਟਰ ਕਰਦਾ, ਡੋਲਰ ਅਸੀਂ ਸੋਚ ਲੈਂਦੇ ਹਾਂ, ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਕਿ ਭਾਈ ਕੀ ਸੋਚ ਕੇ ਟਰੱਕਿੰਗ 'ਚ ਆਏ ਹੋ, ਆਹ ਮੁਸ਼ਕਲਾਂ ਨੇ ਅਤੇ ਇਹ ਆਸਾਨੀਆਂ ਨੇ? ਕਿਉਂਕਿ ਸੋਸ਼ਲ ਮੀਡੀਆ ਬਹੁਤ ਐਡਵਾਂਸ ਹੋ ਗਿਆ,
ਮਿੰਟੋ ਮਿੰਟ ਹੀ ਜਿਹੜੀ ਤੁਹਾਡੀਆਂ ਵੀਡੀਓਜ਼ ਨੇ ਤੁਹਾਡੇ ਪਿੰਡ ਪਹੁੰਚ ਜਾਂਦੀਆਂ ਨੇ। ਜਿਹੜੇ ਪਿੱਛੇ ਬੈਠੇ ਨੇ ਉਹ ਵੀ ਸੋਚਦਾ ਵੀ ਪਤਾ ਨਹੀਂ ਟਰੱਕ ਇੱਕ ਸੋਨੇ ਦੀ ਖਾਣ ਹੈ। ਪਹਿਲਾਂ ਤਾਂ ਉਹ ਪਰਸੈਪਸ਼ਨ ਦਿਮਾਗ 'ਚੋਂ ਕੱਢ ਕੇ ਆਉਣ। ਹਰ ਬੰਦਾ ਇੱਕ ਪ੍ਰੋਫੈਸ਼ਨਲ ਡਰਾਈਵਰ ਨਹੀਂ ਬਣ ਸਕਦਾ, ਦੇਅਰ ਆਰ ਇਸ਼ੂਜ਼ ਜੀ। ਤਾਂ ਇਸ ਕਰਕੇ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਜਦੋਂ ਤੁਸੀਂ ਟਰੈਕਿੰਗ ਪ੍ਰੋਫੈਸ਼ਨ ਵਾਸਤੇ ਸੋਚਦੇ ਹੋ, ਪਹਿਲਾਂ ਤਾਂ ਤੁਸੀਂ ਆਪਣੀ ਅਵੈਲੂਏਸ਼ਨ ਕਰੋ, ਤੁਸੀਂ ਕਰ ਸਕਦੇ ਹੋ, ਫਿਰ ਤੁਹਾਨੂੰ, ਕਿਉਂਕਿ ਬੜਾ ਕੁਛ ਇਹਦੇ 'ਚ ਤਿਆਗ ਵੀ ਕਰਨਾ ਪੈਂਦਾ। ਬੈਕਿੰਗ ਦੀ ਟੈਕਨੀਕ ਇੱਕ ਇੰਸਟਰਕਟਰ ਜਿਹੜਾ ਕਿ ਸਕਿੱਲਡ ਇੰਸਟਰਕਟਰ ਹੀ ਸਿਖਾ ਸਕਦਾ, ਵੀਡੀਓ ਗੇਮਸ ਦੇਖ ਕੇ ਜਾਂ ਰੀਅਲ ਲਾਈਫ ਜੋ ਤੁਸੀਂ ਸਿੱਖ ਲੈਣੀ ਹੈ ਚੀਜ਼ ਜੋ ਤੁਹਾਡੀ ਉਮਰ ਭਰ ਕੰਮ ਆਉਂਦੀ ਆ। ਬਾਠ ਸਾਹਿਬ, ਨਿਘਾਰ ਬਹੁਤ ਆ ਰਿਹਾ, ਬਹੁਤ ਬਦਨਾਮ ਹੋ ਰਿਹਾ ਪ੍ਰੋਫੈਸ਼ਨ, ਉਹਦੇ ਕੀ ਕਾਰਨ? 2020 ਦੇ ਅਰਾਊਂਡ ਜੀ, ਉਹ ਜਦੋਂ ਕੋਵਿਡ ਆਇਆ, ਕੋਵਿਡ ਦੇ ਨਾਲ ਜਿਹੜੀ ਸਪਲਾਈ ਚੇਨ ਸੀ ਟੋਟਲੀ ਡਿਸਟਰਪਟ ਹੋ ਗਈ, ਅਤੇ ਉਹ ਅੱਜ ਤੱਕ ਵੀ ਆਪਣੀ ਲਾਈਨ 'ਤੇ ਨਹੀਂ ਆ ਸਕਦਾ। ਬਾਠ ਸਾਹਿਬ, ਮਿਨਿਸਟਰੀ ਅੱਜ ਕੱਲ੍ਹ ਬਹੁਤ ਸਖ਼ਤ ਹੋਈ ਹੋਈ ਹੈ, ਕਈ ਸਕੂਲ ਬੰਦ ਹੋ ਰਹੇ ਨੇ, ਉਹਦਾ ਕੀ ਕਾਰਨ ਮੰਨਦੇ ਹੋ? ਕਿਤੇ ਨਾ ਕਿਤੇ ਗੈਪਸ ਰਹਿ ਜਾਂਦੇ ਆ, ਅਤੇ ਫਿਰ ਮਿਨਿਸਟਰੀ ਫਲੈਗ ਕਰਦੀ ਆ ਇੰਸਪੈਕਸ਼ਨ, ਅਤੇ ਜਦੋਂ ਇੰਸਪੈਕਸ਼ਨ ਵਿੱਚ ਉਹਨਾਂ ਨੂੰ ਲੂਪ ਹੋਲਸ ਮਿਲਦੇ ਆ, ਉਹ ਸਕੂਲ ਨੂੰ ਬੰਦ ਕਰ ਦਿੰਦੇ ਆ। ਬਿਕੋਜ਼ ਮਿਨਿਸਟਰੀ ਦਾ ਕੰਮ ਕੀ ਆ ਕਿ ਉਹਨਾਂ ਨੇ ਸਟੂਡੈਂਟ ਦੇ ਰਾਈਟਸ, ਸਟੂਡੈਂਟ ਫੀਸ ਦੇ ਰਿਹਾ, ਉਹਦੇ ਰਾਈਟਸ ਨੂੰ ਪੂਰੀ ਤਰ੍ਹਾਂ ਕਵਰ ਕਰਨਾ ਹੁੰਦਾ। ਬਾਠ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ। ਅਰਵਿੰਦਰ ਜੀ, ਤੁਹਾਡਾ ਅਤੇ ਤੁਹਾਡੇ ਕੈਨੇਡਾ ਫੈਕਟਸ ਦੀ ਸਾਰੀ ਟੀਮ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ, ਅਤੇ ਜੀ ਆਇਆਂ ਜੀ, ਬਹੁਤ ਧੰਨਵਾਦ। ਬਾਠ ਸਾਹਿਬ, ਸਿੱਧੇ ਸਵਾਲ ਨੇ, ਇਸ ਇੰਡਸਟਰੀ 'ਚ ਤੁਸੀਂ ਕਿਉਂ ਆਏ? ਤੁਸੀਂ ਤਾਂ ਭਾਰਤ ਦੇ ਵਿੱਚ ਬੜੇ ਪ੍ਰੋਫੈਸ਼ਨ ਤੁਹਾਡਾ ਸੀਗਾ, ਐਜੂਕੇਸ਼ਨ ਦਾ ਪ੍ਰੋਫੈਸਰ ਸੀਗੇ, ਇਹ ਕਿਰਦਾਰ ਤੁਸੀਂ ਕਿੱਦਾਂ ਨਿਭਾਉਣਾ ਸ਼ੁਰੂ ਕਰਤਾ? ਰਵਿੰਦਰ ਜੀ, ਇੱਕ ਪੰਜਾਬੀ ਦੀ ਕਹਾਵਤ ਹੁੰਦੀ ਹੈ ਕਿ ਜੈਸਾ ਦੇਸ਼ ਵੈਸਾ ਭੇਸ ਜੀ। ਮੈਂ ਵੀ ਜਦੋਂ ਕੈਨੇਡਾ ਤੋਂ ਆਪਣੇ ਪ੍ਰੋਫੈਸ਼ਨ ਐਗਰੀਕਲਚਰ ਸਾਇੰਸ ਦਾ ਛੱਡ ਕੇ ਆਇਆ ਸੀ, ਸਾਡੇ ਵਿੱਚ ਵੀ ਬੜੇ ਵੱਡੇ ਡਰੀਮ ਸੀ ਕਿ ਐਗਰੀਕਲਚਰ ਕੈਨੇਡਾ 'ਚ ਬਹੁਤ ਹੁੰਦੀ ਹੈ, ਸ਼ਾਇਦ ਮੈਨੂੰ ਆਪਣੇ ਫੀਲਡ ਦੇ ਵਿੱਚ ਇੱਕ ਵਧੀਆ ਅਬਜ਼ਰਵੇਸ਼ਨ ਮਿਲੇ, ਕਿਉਂਕਿ ਐਜੂਕੇਸ਼ਨ ਦੇ ਨਾਲ ਨਾਲ ਮੇਰੇ ਕੋਲ ਇੱਕ ਪ੍ਰੋਫੈਸ਼ਨਲ ਐਕਸਪੀਰੀਅੰਸ ਵੀ ਸੀਗਾ। ਪਰ ਜਦੋਂ ਤੁਸੀਂ ਇੱਥੇ ਆ ਕੇ ਲੈਂਡ ਕਰਦੇ ਹੋ ਤਾਂ ਕਈ ਤੁਹਾਡੇ ਨਵੇਂ ਸੁਪਨੇ ਕ੍ਰੀਏਟ ਹੁੰਦੇ ਆ ਅਤੇ ਪੁਰਾਣੇ ਟੁੱਟ ਜਾਂਦੇ ਆ ਜੀ। ਮੈਂ ਤਕਰੀਬਨ ਸਾਲ ਡੇਢ ਸਾਲ ਆਪਣੇ ਪ੍ਰੋਫੈਸ਼ਨ 'ਚ ਆਉਣ ਵਾਸਤੇ ਸੰਘਰਸ਼ ਵੀ ਕਰਦਾ ਰਿਹਾ, ਹਰ ਪਾਸਿਓਂ ਹਰ ਤਰੀਕੇ ਨਾਲ ਆਪਣੀ ਐਜੂਕੇਸ਼ਨ ਵੀ ਅਪਗ੍ਰੇਡ ਕੀਤੀ। ਪਰ ਜਦੋਂ ਮੈਂ ਆਪਣੇ ਘਰਾਂ ਦੇ ਆਲੇ ਦੁਆਲੇ ਸਾਡੇ ਸ਼ਹਿਰ ਬ੍ਰੈਂਪਟਨ ਦੇ ਵਿੱਚ ਜਾਂ ਸਾਡੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਜਦੋਂ ਮੈਂ ਆਪਣੀ ਕਮਿਊਨਿਟੀ ਨੂੰ ਦੇਖਿਆ ਕਿ ਅਸੀਂ ਇੱਕ ਡੋਮੀਨੇਟ ਕਰ ਰਹੇ ਹਾਂ ਇਸ ਟਰੈਕਿੰਗ ਇੰਡਸਟਰੀ ਵਿੱਚ, ਜਿਹੜੇ ਨਾਲ ਦੇ ਕੁਲੀਗ ਵੀ ਸੀ ਮੇਰੇ ਪ੍ਰੋਫੈਸ਼ਨ 'ਚ, ਉਹ ਵੀ ਆਏ ਸੀ, ਉਹ ਦੇ ਆਰ ਡੂਇੰਗ ਵੈਰੀ ਵੈਲ ਇਨ ਟਰੈਕਿੰਗ ਇੰਡਸਟਰੀ। ਅਤੇ ਫਿਰ ਮੈਂ 2006 ਦੇ ਵਿੱਚ ਆਪਣੇ ਆਪ ਨੂੰ ਇੱਕ ਟਰੈਕਿੰਗ ਦੇ ਵਿੱਚ ਆਪਣੀ ਐਂਟਰੀ ਮਾਰੀ ਐਜ਼ ਐਨ AZ ਡਰਾਈਵਰ, ਅਤੇ ਫਿਰ ਮੈਂ ਡਰਾਈਵਿੰਗ ਸ਼ੁਰੂ ਕੀਤੀ ਜੀ। ਹਾਂਜੀ ਹਾਂਜੀ, ਫਿਰ ਮੈਂ ਲੰਬਾ ਚਿਰ ਟਰੱਕ ਡਰਾਈਵਰ ਰਿਹਾ, ਮੈਂ 2006 ਤੋਂ ਲੈ ਕੇ ਤਕਰੀਬਨ 2015 ਦੇ ਵਿੱਚ ਤੱਕ ਮੈਂ ਪਹਿਲਾਂ ਡਰਾਈਵਰ ਰਿਹਾ, ਫਿਰ ਓਨਰ ਆਪਰੇਟਰ ਰਿਹਾ, ਫਿਰ ਆਪਦੀ ਕੰਪਨੀ ਵੀ ਟਰੈਕਿੰਗ ਕੰਪਨੀ ਵੀ ਚਲਾਈ। ਅਤੇ ਇਸ ਫੀਲਡ ਦਾ ਮੈਨੂੰ ਜਿਹੜਾ ਜਿੱਥੋਂ ਜਦੋਂ ਮੈਂ ਬਿਲਕੁਲ ਜ਼ੀਰੋ ਸੀ ਜੀ, ਅਤੇ ਪਰ ਮੈਨੂੰ ਤਜਰਬਾ ਵੱਧਦਾ ਗਿਆ ਅਤੇ ਮੈਂ ਮੇਰੀ ਜਿਹੜੀ ਨੌਲੇਜ ਆ ਇਨਰਿਚ ਹੁੰਦੀ ਰਹੀ, ਅਤੇ ਫਿਰ ਮੈਨੂੰ ਇਵੇਂ ਲੱਗਣ ਲੱਗ ਗਿਆ ਕਿ ਸ਼ਾਇਦ ਹੁਣ ਮੈਂ ਇਸ ਇੰਡਸਟਰੀ ਵਾਸਤੇ ਬਣਿਆ ਹੋਇਆ। ਟੋਟਲੀ ਜਿਹੜਾ ਜਿਹੜੀ ਮੇਰੀ ਪ੍ਰੋਫੈਸ਼ਨ ਦਾ ਫੋਕਸ ਸੀ ਟਰੈਕਿੰਗ ਵੱਲ ਹੋ ਗਿਆ ਜੀ। ਅਤੇ ਫਿਰ 2015 ਤੋਂ ਬਾਅਦ ਮੈਂ ਆਪਣੇ ਆਪ ਨੂੰ
ਸੇਫਟੀ ਐਂਡ ਕੰਪਲਾਈਂਸ ਦਾ ਇਸ ਫੀਲਡ ਦੇ ਵਿੱਚ ਬੜੇ ਹੋਰ ਐਵਨਿਊਜ਼ ਨੇ। ਪਹਿਲਾਂ ਮੈਂ ਇੱਕ ਗੱਲ ਦੱਸ ਦੇਣਾ ਸਾਡੇ ਸਰੋਤਿਆਂ ਨੂੰ ਕਿ ਟਰੱਕ ਡਰਾਈਵਰ ਬਣਨ ਦਾ ਮਤਲਬ ਸਿਰਫ ਟਰੱਕ ਡਰਾਈਵਰ ਨਹੀਂ, ਜੇ ਤੁਸੀਂ ਇਸ ਇੰਡਸਟਰੀ ਦੇ ਡੀਪ ਜਾ ਕੇ ਦੇਖੋ ਇੱਥੇ ਬਹੁਤ ਤਰ੍ਹਾਂ ਦੇ ਪ੍ਰੋਫੈਸ਼ਨਲਸ ਦੀ ਲੋੜ ਪੈਂਦੀ ਹੈ, ਚਾਹੇ ਉਹ ਟਰੱਕ ਡਰਾਈਵਰ ਨੇ, ਟਰੱਕ ਮਕੈਨਿਕ ਨੇ, ਸੇਫਟੀ ਐਂਡ ਕੰਪਲਾਈਂਸ ਦੇ ਐਕਸਪਰਟਸ ਨੇ ਜੀ, ਅਤੇ ਇੰਸ਼ੋਰੈਂਸ ਇੰਡਸਟਰੀ ਜੁੜੀ ਹੋਈ ਹੈ, ਡਿਸਪੈਚਰਸ ਨੇ, ਬਹੁਤ ਵੱਡੀ ਟੀਮ ਹੁੰਦੇ ਨੇ। ਜਦੋਂ ਤੁਸੀਂ ਇਸ ਫੀਲਡ 'ਚ ਨਾ, ਤੁਹਾਨੂੰ ਪਤਾ ਲੱਗਦਾ ਕਿ ਇੰਡਸਟਰੀ ਕਿੱਡੀ ਵੱਡੀ ਆ ਅਤੇ ਇਹਦਾ ਜਿਹਨੂੰ ਕੰਟਰੀਬਿਊਸ਼ਨ ਸਾਡੀ ਇਕਨੋਮੀ ਵਾਸਤੇ ਕਿੱਡੀ ਵੱਡੀ ਆ। ਪਰ ਇਹਦੇ 'ਚ ਬਾਟ ਸਾਹਿਬ ਨਿਘਾਰ ਬਹੁਤ ਆ ਰਿਹਾ, ਬਹੁਤ ਬਦਨਾਮ ਹੋ ਰਿਹਾ ਪ੍ਰੋਫੈਸ਼ਨ, ਉਹਦੇ ਕੀ ਕਾਰਨ ਨੇ? ਬਦਨਾਮ ਤਾਂ ਮੈਂ ਨਹੀਂ ਕਹਿ ਸਕਦਾ ਜੀ। ਹਾਂਜੀ, ਜਦੋਂ ਕਿਸੇ ਬਦਨਾਮ, ਮਾਫ਼ ਕਰਿਓ, ਬਦਨਾਮੀ ਤੋਂ ਮੇਰਾ ਭਾਵ ਹੈ ਕਈ ਟਰੈਕਿੰਗ ਕੰਪਨੀਆਂ ਡਰਾਈਵਰਾਂ ਦੀਆਂ ਤਨਖਾਹਾਂ ਨਹੀਂ ਦੇ ਰਹੀਆਂ। ਅਕਸਰ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਅਸੀਂ, ਅਤੇ ਕਈ ਕਹਿੰਦੇ ਆ ਜੀ ਅਸੀਂ ਬੈਂਕਰਪਸੀ ਫਾਈਲ ਕਰਤੀ। ਬਹੁਤ ਨਿਗਾਰ ਦਾ ਮਤਲਬ ਇਹ ਹੈ ਕਿ ਇੱਕ ਦੂਜੇ ਨੂੰ ਝੂਠ ਬੋਲਣਾ, ਦੌੜ ਜਾਣਾ ਇੰਡਸਟਰੀ ਨੂੰ, ਉਹ ਬਦਨਾਮੀ ਉਹ ਕਿਹਾ ਜਾ ਸਕਦਾ ਜੀ? ਅਸਲ ਵਿੱਚ ਰਵਿੰਦਰ ਜੀ, ਇਹਦੇ ਪਿੱਛੇ ਬੜੇ ਵੱਡੇ, ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ ਕਿ ਅਸਲ ਵਿੱਚ ਇੰਡਸਟਰੀ ਨੂੰ ਕੀ ਹੋ ਗਿਆ। ਜਦੋਂ ਅਸੀਂ 10 ਸਾਲ ਪਹਿਲਾਂ ਦੇਖਦੇ ਹਾਂ ਕਿ ਬੜੀ ਫਲਰਿਸ਼ਿੰਗ ਇੰਡਸਟਰੀ ਸੀ, ਅੱਜ ਕੀ ਹੋ ਗਿਆ? ਇਹਦੇ ਪਿੱਛੇ ਬੜੇ ਮੇਜਰ ਰੀਜ਼ਨ ਨੇ ਜੀ, ਕਿਉਂਕਿ ਪਹਿਲਾਂ ਤਾਂ ਹੈਗਾ ਕਿ ਸਾਡੀ ਕਮੇਟੀ ਥੋੜ੍ਹਾ ਜਿਹਾ ਦੇਖੋ ਦੇਖੀ 2015-16-17 ਦੇ ਵਿੱਚ ਜਿਹੜੀ, ਕਿਉਂਕਿ ਇਲੈਕਟ੍ਰੋਨਿਕ ਲੋਗ ਬੁੱਕਸ ਆਈਆਂ ਜਾਂ ਟਰਾਂਸਪੋਰਟੇਸ਼ਨ ਦੇ ਵਿੱਚ ਡਿਮਾਂਡ ਬਹੁਤ ਵਧੀ, ਫਰੇਟ ਦੇ ਪ੍ਰਾਈਸ ਵੱਧ ਗਏ, ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਨਵੀਆਂ ਟਰੈਕਿੰਗ ਕੰਪਨੀਆਂ ਇੰਟਰੋਡਿਊਸ ਹੋਈਆਂ, ਉਹਨਾਂ ਨੇ ਬਹੁਤ ਮਹਿੰਗੇ, ਉਦੋਂ ਇਕਿਪਮੈਂਟ ਬਹੁਤ ਮਹਿੰਗਾ ਹੋ ਗਿਆ ਸੀ, ਡਿਮਾਂਡ ਵਧੀ ਸੀ, ਮਹਿੰਗੇ ਇਕਿਪਮੈਂਟ ਲੈ ਕੇ ਓਪਰੇਸ਼ਨ ਸ਼ੁਰੂ ਕਰਤੇ। ਬਟ ਉਹਨਾਂ ਕੋਲ ਇੱਕ ਟਰੱਕ ਡਰਾਈਵਰ ਤੋਂ ਬਾਅਦ ਕੋਈ ਐਡਾ ਵੱਡਾ ਐਕਸਪੀਰੀਅੰਸ ਇਕੋਨਮੀ ਦਾ ਨਹੀਂ ਸੀ, ਐਂਟਰਪ੍ਰੀਨਿਓਰਸ਼ਿਪ ਹੈ ਨਹੀਂ ਸੀ ਜੀ, ਅਤੇ ਹੌਲੀ ਹੌਲੀ ਜਾਂ ਤਾਂ ਉਹ ਕਿਸੇ ਦੂਜੇ 'ਤੇ ਡਿਪੈਂਡ ਕਰਦੇ ਸੀ, ਉਹਦੇ ਨਾਲ ਹੌਲੀ ਹੌਲੀ ਕੀ ਹੋ ਗਿਆ ਕਿ ਉਹ ਅੰਦਰੋਂ ਖੋਖਲੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਦੀ ਇਨਕਮ ਘੱਟ ਗਈ, ਜਿਹੜੇ ਐਕਸਪੈਂਡੀਚਰ ਸੀ ਟਰੱਕਾਂ ਦੀਆਂ ਕਿਸ਼ਤਾਂ ਸੀ, ਹੋਰ ਐਕਸਪੈਂਸ ਸੀ, ਉਹ ਵੱਧ ਗਏ। ਉਹਦੇ ਨਾਲ ਨਾਲ ਦੂਜੀ ਮਾਰ ਜਿਹੜੀ ਪਈ 2020 ਦੇ ਅਰਾਊਂਡ ਜੀ, ਉਹ ਜਦੋਂ ਕੋਵਿਡ ਆਇਆ, ਕੋਵਿਡ ਦੇ ਨਾਲ ਜਿਹੜੀ ਸਪਲਾਈ ਚੇਨ ਸੀ ਟੋਟਲੀ ਡਿਸਟਰਪਟ ਹੋ ਗਈ, ਅਤੇ ਉਹ ਅੱਜ ਤੱਕ ਵੀ ਆਪਣੀ ਲਾਈਨ 'ਤੇ ਨਹੀਂ ਆ ਸਕੀ। ਨਾਲੇ ਕਹਿੰਦੇ ਕੋਵਿਡ 'ਚ ਪ੍ਰਾਈਸਿਸ ਵੱਧ ਮਿਲਣ ਲੱਗ ਗਏ ਸੀ ਜੀ, ਪ੍ਰਾਈਸ ਤਾਂ ਵੱਧ ਗਏ ਸੀ ਪਰ ਪ੍ਰੋਡਕਟ 'ਚ ਬਾਹਰਲੀ ਕੰਟਰੀਜ਼ ਤੋਂ ਆਉਂਦਾ ਸੀ। ਆਹ ਤੁਸੀਂ ਦੇਖ ਰਹੇ ਹੋ ਇੰਟਰ ਮੋਡਲ ਕੰਟੇਨਰਸ ਦੀ, ਈਵਨ ਸੁਏਜ਼ ਕਨਾਲ 'ਤੇ ਲਾਈਨਾਂ ਲੱਗੀਆਂ ਨੇ, ਜਾਣੀ ਕਿ ਜਿਹੜੀ ਸਪਲਾਈ ਚੇਨ ਸੀ ਉਹ, ਇੱਕ ਨਾ ਪੰਜਾਬੀ ਦਾ ਕਹਾਵਤ ਹੁੰਦੀ ਆ ਖੇਤਾਂ ਵਿੱਚ ਕਿ ਖਾਲ ਮਰ ਗਿਆ ਜੀ ਜੀ, ਉਹਨੂੰ ਲਾਈਨ 'ਤੇ ਆਉਣ ਵਾਸਤੇ ਜਿਹੜੇ ਬੈਲ ਟੂ ਡੂ ਕੰਪਨੀ ਸੀ ਉਹ ਤਾਂ ਆਪਣੇ ਆਪ ਨੂੰ ਹੈਂਡਲ ਕਰਦੀਆਂ ਰਹੀਆਂ, ਪਰ ਜਿਹਨਾਂ ਦੇ ਆਲਰੇਡੀ ਐਕਸਪੈਂਸ ਇੰਨੇ ਜ਼ਿਆਦਾ ਸੀ ਉਹ ਡੁੱਬਣੇ ਸ਼ੁਰੂ ਹੋ ਗਏ। ਉਹਦੇ ਨਾਲ ਫਿਰ ਕੀ ਹੋ ਗਿਆ ਕਿ ਜਿਹੜਾ ਵੀ ਐਗਜਿਸਟਿੰਗ ਫਰੇਟ ਸੀਗਾ ਜੀ, ਐਗਜਿਸਟਿੰਗ ਫਰੇਟ ਦੇ ਉੱਤੇ ਟਰੱਕਾਂ ਦੀ ਅਵੇਲੇਬਿਲਟੀ ਵੱਧ ਗਈ, ਇਹ ਫਰੇਟ ਘੱਟ ਸੀ, ਲੋਕਾਂ ਨੇ ਪ੍ਰਾਈਸ ਆਪਣੇ ਸ਼ੁਰੂ ਕਰਤੇ ਜੀ, ਜਿਹੜੇ ਕਿ ਇਕਨੋਮੀਕਲ ਵਾਇਬਲ ਹੈ ਨਹੀਂ ਸੀ, ਅਤੇ ਹੌਲੀ ਹੌਲੀ ਉਹ ਇਕਨੋਮੀਕਲੀ ਵੀਕ ਹੁੰਦੇ ਹੁੰਦੇ ਬੈਂਕਰਪਸੀ 'ਤੇ ਆ ਗਏ। ਫਿਰ ਓਬੀਅਸਲੀ ਚਾਹੇ ਆਪਾਂ ਕਈ ਵਾਰ ਦੇਖਦੇ ਹਾਂ ਕਿ ਇੱਥੇ ਕਈ ਟਰੱਕ ਲੀਜ਼ਿੰਗ ਕੰਪਨੀਆਂ ਜੀ ਨੂੰ ਪ੍ਰੋਬਲਮ ਆਈ, ਈਵਨ ਕਈਆਂ ਨੇ ਡਰਾਈਵਰਾਂ ਦੇ ਪੈਸੇ ਮਾਰਨੇ ਸ਼ੁਰੂ ਕੀਤੇ। ਮੇਨ ਪ੍ਰੋਬਲਮ ਕੀ ਆ, ਉਹਨਾਂ ਕੋਲ ਆਪ ਕੋਲ ਹੀ ਕੁਛ ਨਹੀਂ ਸੀ, ਆਪ ਹੀ ਵੀਕ ਹੋ ਗਏ, ਅਤੇ ਉਹਦਾ ਫਿਰ ਅਸਰ ਹਰਾਂ 'ਤੇ ਪੈਣਾ ਜ਼ਰੂਰੀ ਸੀ ਜੀ। ਸੋ ਦੋਸਤੋ, ਮੈਂ ਦੱਸਣਾ ਚਾਹੂੰਗਾ ਕਿ ਬਾਟ ਸਾਹਿਬ ਨੇ ਟਰੈਕਿੰਗ ਸਕੂਲ ਖੋਲ੍ਹਿਆ ਆ ਅਤੇ ਬੜਾ ਪ੍ਰੋਫੈਸ਼ਨਲੀ ਚਲਾ ਰਹੇ ਨੇ। ਜਿੱਦਾਂ ਮੈਂ ਆਉਣ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਦੌਰਾ ਕੀਤਾ, ਕਈ ਸਕੂਲ ਮੈਂ ਇਹੋ ਜਿਹੇ ਵੀ ਦੇਖੇ ਨੇ ਯਾਰਡ ਕੱਚੇ ਹੁੰਦੇ ਆ, ਇਹਨਾਂ ਨੂੰ ਮੈਂ ਪੁੱਛਿਆ ਜੀ ਤੁਸੀਂ ਤਾਂ ਪੱਕੇ ਯਾਰਡ ਹਾਇਰ ਕੀਤੇ, ਕਹਿੰਦੇ ਰਵਿੰਦਰ ਮੈਂ ਟੀਚਰ ਰਿਹਾ ਹਾਂ ਇੰਡੀਆ ਦੇ ਵਿੱਚ ਅਤੇ ਮੈਂ ਇੱਥੇ ਵੀ ਇਹਨੂੰ ਚੀਜ਼ ਨੂੰ ਪ੍ਰੋਫੈਸ਼ਨਲੀ ਐਥੀਕਲੀ ਕਰਨਾ ਚਾਹ ਰਿਹਾ ਹਾਂ।
ਤੇ ਵਟਸਐਪ ਨਾਲੇ ਤੁਰਦੇ ਜਾਂਦੇ ਆ, ਨਾਲੇ ਗੱਲਬਾਤ ਕਰਦੇ ਆ ਜੀ। ਵਟਸਐਪ ਤੁਸੀਂ ਸਕੂਲ ਖੋਲਿਆ, ਬੜਾ ਸੋਹਣਾ ਕੰਮ ਤੁਸੀਂ ਕਰ ਰਹੇ ਹੋ, ਪਰ ਹਾਦਸੇ ਬਹੁਤ ਹੋ ਰਹੇ ਨੇ। ਸਟੂਡੈਂਟ ਕੋਟਾ ਇੱਥੇ ਆ ਰਹੇ ਆ, ਸਟੂਡੈਂਟ ਦਾ ਸਭ ਤੋਂ ਪਹਿਲਾਂ ਕਰੇਜ਼ ਹੁੰਦਾ ਕਿ ਮੈਂ ਟਰੈਕਿੰਗ ਦਾ ਲਾਇਸੈਂਸ ਲੈ ਲਾਂ। ਉਸ ਤੋਂ ਬਾਅਦ ਕਈ ਇਸ ਪ੍ਰੋਫੈਸ਼ਨ 'ਚ ਜਾਂਦੇ ਆ ਕਿ ਨਹੀਂ ਜਾਂਦੇ, ਪਰ ਉਹ ਸਟੂਡੈਂਟ ਨੂੰ ਗਾਈਡ ਕਰਨ ਲਈ ਕਈ ਸਕੂਲਾਂ ਦੇ ਵਿੱਚ ਅਕਸਰ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਜਣੇ ਇੱਦਾਂ ਕਰਦੇ ਆ, ਕਿ ਜੀ ਟੈਸਟ ਪਾਸ ਕਰਾਉਣ ਤੱਕ ਮਤਲਬ ਹੈ, ਟੈਸਟ ਤੋਂ ਬਾਅਦ ਵੀ ਕੋਈ ਜ਼ਿੰਮੇਵਾਰੀ ਰਹਿੰਦੀ ਹੈ ਸਕੂਲ ਦੀ? ਪਹਿਲਾਂ ਤਾਂ ਟੈਸਟ ਤੋਂ ਪਹਿਲਾਂ ਹੀ ਜ਼ਿੰਮੇਵਾਰੀ ਸਕੂਲ ਦੀ ਬਹੁਤ ਜ਼ਿਆਦਾ ਹੈ ਜੀ। ਮੈਂ ਅਕਸਰ ਆਪਣੀਆਂ ਕਲਾਸਿਸ ਦੇ ਵਿੱਚ ਇੱਕ ਕੋਟ ਕਰਦਾ ਹੁੰਦਾ ਹੈ ਜਿਹਨੂੰ ਰਵਿੰਦਰ ਜੀ ਕਹਿੰਦੇ ਆ, ਹੈਜ਼ਰਡ ਪਰਸੈਪਸ਼ਨ। ਇਹ ਤੋਂ ਪਹਿਲਾਂ ਕਿ ਸਟੂਡੈਂਟ ਕਿਸੇ ਹਾਦਸੇ ਦਾ ਸ਼ਿਕਾਰ ਹੋਵੇ, ਉਹਨੂੰ ਕਿੱਦਾਂ ਦੇ ਹਾਦਸੇ ਹੋ ਸਕਦੇ ਆ ਉਹਨੂੰ ਸਾਡਾ ਦੱਸਣਾ ਸਾਡਾ ਫਰਜ਼ ਹੈ ਜੀ। ਕਿਉਂਕਿ ਜਦੋਂ ਅਸੀਂ ਬੱਚੇ ਨੂੰ ਦੱਸਦੇ ਹਾਂ ਕਿ ਆਹ ਚੀਜ਼ ਗਰਮ ਹੈ ਇਹਨੂੰ ਹੱਥ ਨਹੀਂ ਲਾਉਣਾ ਜੀ, ਇਹ ਨਹੀਂ ਕਿ ਬੱਚਾ ਹੱਥ ਸਾੜ ਕੇ ਹੀ ਸਿੱਖੇ, ਇਹ ਪਹਿਲਾਂ ਕਿ ਅਸੀਂ ਦੱਸਣਾ ਜਿੱਦਾਂ ਪੇਰੈਂਟ ਬੱਚੇ ਨੂੰ ਗਾਈਡ ਕਰਦੇ ਆ, ਜਾਂ ਅਸੀਂ ਵੀ ਟੀਚਰ ਹਾਂ ਜੀ, ਅਸੀਂ ਉਹਨਾਂ ਨੂੰ ਪ੍ਰੋਫੈਸ਼ਨ ਦੇ ਨਾਲ ਰਿਲੇਟਡ ਜਿੰਨੀਆਂ ਕੁ ਵੀ ਹੈਜ਼ਰਡਸ ਨੇ ਉਹਨਾਂ ਨੂੰ ਅਵੇਅਰ ਕਰਾਉਣਾ ਸਾਡਾ ਮੇਨ ਪਰਪਸ ਹੈ। ਡਰਾਈਵਿੰਗ ਤਾਂ ਇੱਕ ਛੋਟਾ ਪਾਰਟ ਹੈ ਮੇਨ ਤਾਂ, ਕਿਉਂਕਿ ਜਦੋਂ 5 ਜਾਂ 6 ਵੀਕਾਂ ਦੀ ਟ੍ਰੇਨਿੰਗ ਤੋਂ ਬਾਅਦ ਸਟੂਡੈਂਟ ਡਰਾਈਵਰ ਬਣ ਕੇ ਐਕੂਰੇਟ ਰੋਡ 'ਤੇ ਜਦੋਂ ਹਿੱਟ ਕਰਦਾ, ਉਹਨੂੰ ਐਡੇ ਚੈਲੇਂਜਸ ਸਾਹਮਣੇ ਕਰਨੇ ਪੈਂਦੇ ਆ। ਜੇ ਉਹਨਾਂ ਬਾਰੇ ਉਹਨੂੰ ਟਿਪ ਹੋਵੇ, ਕੋਈ ਨੌਲੇਜ ਹੋਵੇ, ਤਾਂ ਉਹ ਸੇਫ ਰਹਿੰਦਾ ਜੀ। ਇਸ ਕਰਕੇ ਪਹਿਲਾਂ ਤਾਂ ਬੇਸਿਕਲੀ ਮੈਂ ਕਹਿੰਦਾ ਕਿ ਟ੍ਰੇਨਿੰਗ ਆ, ਕਿਉਂਕਿ ਇੰਡਸਟਰੀ ਦੀਆਂ ਮੈਲਟ ਜਿਹੜਾ ਮੈਂਡੇਟਰੀ ਐਂਟਰੀ ਲੈਵਲ ਟ੍ਰੇਨਿੰਗ ਹੈ, ਇਹਦੀਆਂ ਗਾਈਡਲਾਈਨਸ ਨੇ ਕਿ 104 ਘੰਟੇ ਦਾ, ਮੈਂ ਤਾਂ ਕਹਿੰਦਾ ਉਹ ਵੀ ਘੱਟ ਹੈ ਜੀ। ਅਤੇ 104 ਘੰਟੇ ਦਾ ਕੋਰਸ ਆ, ਉਹਦੇ 'ਚ ਉਹਨੂੰ ਆ ਜਿੰਨੇ ਵੀ ਉਹਦੇ ਕੰਪੋਨੈਂਟਸ ਨੇ ਉਹਨੂੰ ਕਵਰ ਕਰਵਾਏ ਜਾਣ, ਤਾਂ ਕਿ ਉਹਨੂੰ ਹਰ ਪੱਖ ਦੀ ਸੇਫਟੀ ਦੀ ਨੌਲੇਜ ਹੋਵੇ। ਅਤੇ ਦੂਜਾ ਰਵਿੰਦਰ ਜੀ, ਜਿਹੜੀ ਸਭ ਤੋਂ ਵੱਡੀ ਟ੍ਰਬਲ ਆ ਰਹੀ ਆ, ਬੇਸ਼ੱਕ ਨੌਲੇਜ ਟ੍ਰੇਨਿੰਗ ਲੈ ਲਈ, ਸਭ ਤੋਂ ਵੱਡੀ ਹੈਗੀ ਜੀ ਡਿਸਟਰੈਕਸ਼ਨ। ਫਰੀ ਡਾਟਾ ਹੋ ਗਿਆ ਜੀ, ਸਮਾਰਟਫੋਨ ਨੇ, ਨੋਟੀਫਿਕੇਸ਼ਨ ਆਉਂਦਾ, ਸਟੂਡੈਂਟ ਡਰਾਈਵ ਕਰਦੇ ਕਰਦੇ ਸਾਰਾ ਦਿਮਾਗ ਉਹਦਾ ਫੋਨ ਵਿੱਚ ਚਲਾ ਜਾਂਦਾ ਜੀ। ਦੇਖੋ ਕਿੱਡੇ ਕਿੱਡੇ ਸਾਡੀ ਕਮਿਟੀ ਦੇ ਵਿੱਚ ਜਿਹੜਾ ਸਭ ਤੋਂ ਇੱਕ ਡੈਂਜਰਸ ਐਕਸੀਡੈਂਟ ਆਪਾਂ ਦੇਖਦੇ ਸਸਕੈਚਵਾਨ ਦੇ ਵਿੱਚ ਹੋਇਆ, ਜਿੱਥੇ ਪੂਰੀ ਦੀ ਪੂਰੀ ਟੀਮ ਖਤਮ ਕਰਤੀ ਇੱਕ ਛੋਟੀ ਜਿਹੀ ਗਲਤੀ ਨੇ ਜੀ। ਉਹ ਚਾਹੇ ਡਿਸਟਰੈਕਸ਼ਨ ਸੀ, ਚਾਹੇ ਉਹ ਜਾਣ ਬੁੱਝ ਕੇ ਸਾਈਨ ਮਿਸ ਕੀਤਾ, ਬਟ ਉਹ ਐਕਸੀਡੈਂਟ ਅਸੀਂ ਨਾ ਭੁੱਲਣ ਯੋਗ ਸੀ। ਇਹੋ ਜਿਹੇ ਹਾਦਸਿਆਂ ਨੂੰ ਅਸੀਂ ਰੋਕ ਸਕਦੇ ਹਾਂ, ਇੱਕ ਤਾਂ ਸਟੂਡੈਂਟ ਨੂੰ ਅਵੇਅਰ ਕਰਕੇ, ਨੰਬਰ 2 'ਤੇ ਸਟੂਡੈਂਟ ਨੂੰ ਇਹ ਵੀ ਅਵੇਅਰਨੈਸ ਸੀ ਡਿਸਟਰੈਕਸ਼ਨ ਡਰਾਈਵਿੰਗ। ਅੱਜ ਕੱਲ੍ਹ ਬੜਾ ਕੁਛ ਆ ਰਿਹਾ ਜੀ, ਟੈਕਨੋਲੋਜੀ ਚੇਂਜ ਹੋ ਰਹੀ ਆ ਕਿ ਜਦੋਂ ਤੁਸੀਂ ਡਰਾਈਵ ਕਰਦੇ ਤੁਹਾਡੇ ਫੋਨ ਆਪਣੇ ਆਪ ਬੰਦ ਹੋਣਗੇ, ਬਟ ਇਟ ਟੇਕਸ ਟਾਈਮ। ਜਿਹੜੀ ਮੈਂ ਸੋਚਦਾ ਕਿ ਡਿਸਟਰੈਕਸ਼ਨ ਇੱਕ ਸੈਕਿੰਡ ਰੀਜਨ ਹੈ। ਇਹਦੇ ਬਾਰੇ ਤੁਸੀਂ ਸਟੂਡੈਂਟਸ ਨੂੰ ਅਵੇਅਰ ਕਰਦੇ ਹੋ ਜੀ ਡਿਊਰਿੰਗ ਕਲਾਸਿਸ? ਅਦਰਵਾਈਜ਼ ਮੈਨੂੰ ਲੱਗਦਾ ਕਿ ਬਹੁਤਾ ਮੈਂਡੇਟਰੀ ਨਹੀਂ ਹੈ, ਤਾਂ ਇੱਕ ਰੋਡ ਦਾ ਵੈਸੇ ਹੀ ਰੂਲ ਹੈ ਇਹ? ਨਹੀਂ ਜੀ ਨਹੀਂ, ਮੈਂ ਤੁਸੀਂ ਸਾਡੇ ਕਿਸੇ ਦਿਨ ਟਾਈਮ ਕੱਢ ਕੇ ਕਲਾਸ ਦੇ ਵਿੱਚ ਆਓ ਜੀ, ਕਿ ਸਾਡੀਆਂ ਡਿਸਕਸ਼ਨਸ, ਸਾਡੇ ਸੈਮੀਨਾਰਸ, ਇਹਦੇ 'ਤੇ ਅਸੀਂ ਵੀਡੀਓਜ਼ ਕਲਿਪਸ ਦਿਖਾ ਕੇ ਸਟੂਡੈਂਟ ਨੂੰ ਅਵੇਅਰ ਕਰਦੇ ਹਾਂ ਕਿ ਆਹ ਖਤਰੇ ਹੋ ਸਕਦੇ ਆ। ਜਦੋਂ ਵਿਜ਼ੂਅਲ ਵੀਡੀਓਜ਼ ਦੇਖਦੇ ਆ ਸੱਚੀ ਡਰ ਜਾਂਦੇ ਆ, ਅਤੇ ਆਈ ਕੈਨ ਸੇ ਕਿ ਸਾਡੇ ਸਟੂਡੈਂਟਾਂ ਨੂੰ ਓਲ ਐਂਡ ਨੌਲੇਜ ਹੁੰਦੀ ਆ ਕਿ ਕਿੱਦਾਂ ਕਿੱਦਾਂ ਦੇ ਖਤਰੇ ਨੇ। ਇਹ ਮੇਰਾ ਮਕਸਦ ਅਪਾਰਟ ਫਰੋਮ ਦਿਸ ਬਿਜ਼ਨਸ ਜੀ, ਇੱਕ ਨੋਬਲ ਕਾਜ਼ ਹੈ ਇਹ, ਆਂਡ ਡਿਫੈਂਸਿਵ ਡਰਾਈਵਰ ਬਣਾਉਣਾ ਮੇਰਾ ਫਰਜ਼ ਹੈ ਜੀ। ਵਟਸਐਪ ਮਿਨਿਸਟਰੀ ਅੱਜ ਕੱਲ੍ਹ ਬਹੁਤ ਸਖਤ ਹੋਈ ਹੋਈ ਹੈ, ਕਈ ਸਕੂਲ ਬੰਦ ਹੋ ਰਹੇ ਨੇ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ? ਜੇ ਤੁਸੀਂ ਇੱਕ ਟਰੱਕ ਡਰਾਈਵਿੰਗ ਸਕੂਲ ਦਾ, ਪ੍ਰਾਈਵੇਟ ਕੈਰੀਅਰ ਕਾਲਜ ਦਾ ਤੁਸੀਂ ਲਾਅ ਹੀ ਪੜ੍ਹੋ, ਤਾਂ ਉਹਦੇ ਵਿੱਚ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਸ ਨੇ, ਕੰਪਲਾਈਂਸ ਹੈ, ਅਤੇ ਉਹਨਾਂ ਨੂੰ ਤੁਹਾਨੂੰ ਫੋਲੋ ਕਰਨਾ ਹੀ ਪੈਂਦਾ ਜੀ। ਕਿਉਂਕਿ 17 ਤੋਂ ਪਹਿਲਾਂ ਇਹੋ ਜਿਹਾ ਕੋਈ ਸਿਸਟਮ ਨਹੀਂ ਸੀ, ਕਈ ਉੱਦਾਂ ਦਾ ਹੀ ਚੱਲਦਾ ਸੀ ਕਿ ਟ੍ਰੇਨਿੰਗ ਦਿੱਤੀ ਉਹਨੂੰ ਪਾਸ ਕਰਵਾਇਆ, ਬਟ
ਉਹਦੇ ਨਾਲ ਨਾਲ ਹਰ ਤਰ੍ਹਾਂ ਦੀ ਕੰਪਲਾਇੰਸ ਹੈ, ਉਹਦੀ ਇਨਕਲਾਸ ਹੈ ਯਾਰਡ ਦੇ ਵਿੱਚ, ਆਵਰਸ, ਐਵਰੀਥਿੰਗ, ਤੁਹਾਡਾ ਇਕੁਇਪਮੈਂਟ, ਤੁਹਾਡਾ ਸਟੱਡੀ ਮਟੀਰੀਅਲ, ਸਾਰਾ ਕੁਛ ਕੰਪਲਾਇੰਟ ਹੋਣਾ ਚਾਹੀਦਾ। ਜਦੋਂ ਕਿਤੇ ਨਾ ਕਿਤੇ ਗੈਪਸ ਰਹਿ ਜਾਂਦੇ ਆ ਤਾਂ ਫਿਰ ਮਿਨਿਸਟਰੀ ਫਲੈਗ ਕਰਦੀ ਆ ਇੰਸਪੈਕਸ਼ਨ, ਅਤੇ ਜਦੋਂ ਇੰਸਪੈਕਸ਼ਨ ਵਿੱਚ ਉਹਨਾਂ ਨੂੰ ਲੂਪ ਹੋਲਸ ਮਿਲਦੇ ਆ ਉਹ ਸਕੂਲ ਨੂੰ ਬੰਦ ਕਰ ਦਿੰਦੇ ਆ। ਬਿਕੋਜ਼ ਮਿਨਿਸਟਰੀ ਦਾ ਕੰਮ ਕੀ ਆ ਕਿ ਉਹਨਾਂ ਨੇ ਸਟੂਡੈਂਟ ਦੇ ਰਾਈਟਸ, ਸਟੂਡੈਂਟ ਫੀਸ ਦੇ ਰਿਹਾ ਉਹਦੇ ਰਾਈਟਸ ਨੂੰ ਪੂਰੀ ਤਰ੍ਹਾਂ ਕਵਰ ਕਰਨਾ ਹੁੰਦਾ ਜੀ। ਅਤੇ ਬਾਟ ਸਾਹਿਬ ਇੱਕ ਹੋਰ ਸਵਾਲ ਇਹਦੇ ਨਾਲ ਜੁੜਦਾ ਹੀ ਹੈ, ਜਦੋਂ ਤੁਹਾਡੇ ਕੋਲ ਸਟੂਡੈਂਟ ਆਉਂਦਾ ਹੈ, ਖਾਸ ਕਰ ਪੰਜਾਬ ਤੋਂ, ਇੰਡੀਆ ਤੋਂ ਜਾਂ ਏਸ਼ੀਅਨ ਸਟੂਡੈਂਟ, ਮੈਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਜ਼ਿਆਦਾ ਮਾਤਰਾ ਆ, ਹਾਲਾਂਕਿ ਇੱਥੇ ਵਾਲੇ ਵੀ ਆਉਂਦੇ ਹੋਣਗੇ, ਕਈ ਅਫਗਾਨੀ ਸਟੂਡੈਂਟ ਵੀ ਆਉਂਦੇ ਆ ਤੁਹਾਡੇ ਕੋਲ, ਉਹਨਾਂ ਨੂੰ ਕਿਤੇ ਲੈਂਗੁਏਜ ਗੈਪ ਬੜਾ ਹੁੰਦਾ ਜਦੋਂ ਤੁਸੀਂ ਪ੍ਰੀ ਟ੍ਰਿਪ ਇੰਸਪੈਕਸ਼ਨ ਕਰਾਉਂਦੇ ਹੋ, ਇਨ ਕੈਬ ਇੰਸਪੈਕਸ਼ਨ ਕਰਾਉਂਦੇ ਹੋ, ਉਹ ਲੈਂਗੁਏਜ ਬਾਰ ਨੂੰ ਕਿੱਦਾਂ ਤੁਸੀਂ ਦੂਰ ਕਰਦੇ ਹੋ? ਸਭ ਤੋਂ ਪਹਿਲਾਂ ਤਾਂ ਆਪਣੇ ਰਵਿੰਦਰ ਜੀ, ਮਿਨਿਸਟਰੀ ਦੀਆਂ ਕਲੀਅਰ ਕੱਟ ਇੰਸਟਰਕਸ਼ਨਸ ਨੇ ਕਿ ਜਿਹੜਾ ਵੀ ਤੁਹਾਡਾ ਸਟੂਡੈਂਟ ਐਡਮਿਟ ਹੋਵੇ ਉਹ ਕੈਨੇਡੀਅਨ ਗ੍ਰੇਡ 10 ਦੇ ਇਕੁਇਵਲੈਂਟ ਹੋਵੇ ਜੀ। ਜੇ ਉਹਦੇ ਕੋਲ ਗ੍ਰੇਡ 10 ਜਾਂ ਇੱਥੋਂ ਦੀ ਹਾਇਰ ਐਜੂਕੇਸ਼ਨ ਆ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੋਸਟਲੀ ਉਹ ਆਇਲਟਸ ਕਰਕੇ ਆਉਂਦੇ ਆ। ਪਰ ਥੋੜ੍ਹੀ ਜਿਹੀ ਪਰਸੈਂਟੇਜ ਹੁੰਦੀ ਆ ਕਿ ਜਿਹੜੇ ਕਿ ਜਿਵੇਂ ਕੋਈ ਵਰਕ ਪਰਮਿਟ 'ਤੇ ਆਇਆ, ਸਪਾਊਸਲ ਵੀਜ਼ੇ 'ਤੇ ਆਇਆ, ਉਹਨਾਂ ਨੂੰ ਲੈਂਗੁਏਜ ਬੈਰੀਅਰ ਆ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਕ ਔਨਲਾਈਨ ਟੈਸਟ ਆ ਉਹਨਾਂ ਨੂੰ ਕਰਨਾ ਹੀ ਪੈਂਦਾ। ਜੇ ਉਹ ਉਹਨੂੰ ਬਈ ਪਾਸ ਕਰਦੇ ਤਾਂ ਉਹਨਾਂ ਨੂੰ ਐਡਮਿਸ਼ਨ ਵੀ ਨਹੀਂ ਮਿਲਦੀ। ਸੈਕਿੰਡਲੀ ਕਈ ਵਾਰੀ ਇਹ ਹੁੰਦਾ ਕਿ ਦੇ ਕੈਨ ਰੀਡ, ਬਟ ਮੇਨ ਥਿੰਗ ਆ ਕਿ ਉਹਨਾਂ ਨੂੰ ਐਕਸਪਲੇਨ ਕਰਨਾ ਜਾਂ ਬੋਲਣ ਜਿਹੜੀ ਟ੍ਰਬਲ ਆਉਂਦੀ ਆ ਉਹ ਫਿਰ ਅਸੀਂ ਉਹਨਾਂ ਨੂੰ, ਸਾਨੂੰ ਬੜੀ ਮਿਹਨਤ ਕਰਨੀ ਪੈਂਦੀ ਆ, ਬਿਕੋਜ਼ ਤਾਂ ਕਿ ਜਦੋਂ ਸਟੂਡੈਂਟ ਟੈਸਟ ਦੇ ਵਿੱਚ ਜਾਂਦਾ, ਐਗਜ਼ਾਮੀਨਰ ਉਹਨੂੰ ਸਪੈਸੀਫਿਕ ਕੁਐਸਚਨ ਪੁੱਛਦਾ ਅਤੇ ਉਹਨੂੰ ਉਹਨੇ ਪ੍ਰੋਫੈਸ਼ਨਲ ਆਂਸਰ ਦੇਣੇ ਹੁੰਦੇ, ਨਹੀਂ ਤਾਂ ਰੋਡ ਟੈਸਟ ਪਾਸ ਨਹੀਂ ਹੋ ਸਕਦਾ। ਇਸ ਕਰਕੇ ਬਹੁਤ ਵੈਲਿਡਲੀ ਜਿਹੜੇ ਕਿ ਜਾਂਦੇ ਨੇ ਉਹਨਾਂ ਨੂੰ ਇੰਗਲਿਸ਼ ਦੀ ਨੌਲੇਜ ਹੁੰਦੀ ਆ, ਅਤੇ ਜਿਹੜੀ ਕਈ ਵਾਰੀ ਸ਼ਾਈਨੈਸ ਆ, ਜਿਹੜੀ ਸਪੋਕਨ ਸ਼ਾਈਨੈਸ, ਉਹਨੂੰ ਅਸੀਂ ਕਵਰ ਕਰਵਾ ਦਿੰਦੇ ਜੀ। ਅਤੇ ਜਿਹੜੀ ਤੁਸੀਂ ਇੰਸਪੈਕਸ਼ਨ ਕਰਵਾਉਂਦੇ ਹੋ, ਇੱਕ ਬਜ਼ੁਰਗ ਬੰਦਾ ਵੀ ਆ ਗਿਆ ਕੋਈ, ਉਹ ਕਹਿੰਦਾ ਜੀ ਮੈਂ ਲਾਇਸੈਂਸ ਲੈਣਾ ਆ, ਉਹਨੂੰ ਬਿਲਕੁਲ ਅੰਗਰੇਜ਼ੀ ਬਹੁਤ ਮੁਸ਼ਕਲ ਹੁੰਦੀ ਹੈ ਜੀ, ਇਹ ਸਾਨੂੰ ਸਾਰਿਆਂ ਨੂੰ ਪਤਾ ਆ, ਥੋੜ੍ਹੀ ਬਹੁਤ ਤੁੱਕੇ ਨਾਲ ਦੋ ਚਾਰ ਸ਼ਬਦ ਵਿੱਚ ਅੰਗਰੇਜ਼ੀ ਵੀ ਬੋਲ ਲੈਂਦੇ ਨੇ, ਪਰ ਲੱਗਦਾ ਜਿਹੜਾ ਐਗਜ਼ਾਮੀਨਰ ਹੈ ਉਹ ਇਹ ਵੀ ਦੇਖਦਾ ਆ ਕਿ ਇਹ ਬੰਦਾ ਫੀਲ ਕਰ ਰਿਹਾ ਆ ਇਸ ਪਾਰਟ ਨੂੰ, ਜਾਂ ਸਿਰਫ ਲੈਂਗੁਏਜ ਹੀ ਸੁਣਨੀ ਚਾਹੁੰਦਾ ਜੋ ਰਟਾਈ ਚੀਜ਼ ਹੈ। ਕਈ ਵਾਰੀ ਬਹੁਤ ਥੋੜ੍ਹੇ, ਵੈਸੇ ਤਾਂ ਅਸੀਂ ਇੱਦਾਂ ਜਦੋਂ ਸਿਚੁਏਸ਼ਨ ਐਡਮਿਸ਼ਨ ਵੇਲੇ ਸੋਚੀ ਦੀ ਆ, ਅਸੀਂ ਟਰਾਈ ਕਰੀਦਾ ਉਹਨੂੰ ਪਰਸਿਊ ਕਰਨ ਦਾ ਵੀ ਤੂੰ ਰਹਿਣ ਦੇ, ਪਰ ਜਦੋਂ ਸਾਨੂੰ ਲੱਗਦਾ ਕਿ ਹਾਂ ਹੀ ਕੈਨ ਔਰ ਸ਼ੀ ਕੈਨ ਡੂ ਇਟ, ਕਿਉਂਕਿ ਸਾਡੇ ਕੋਲ ਇਹੋ ਜਿਹੀ ਪ੍ਰੋਬਲਮ ਆਉਂਦੀ ਜਿਹੜੇ ਮੋਸਟਲੀ ਦੁਬਈ ਤੋਂ ਆਉਂਦੇ ਆ, ਉਹਨਾਂ ਕੋਲ ਇੱਕ ਬੜਾ ਵਾਸਟ ਐਕਸਪੀਰੀਅੰਸ ਹੁੰਦਾ ਡਰਾਈਵਰ ਦਾ, 14-15 ਸਾਲ ਦਾ ਐਕਸਪੀਰੀਅੰਸ, 7 ਤੋਂ ਵੀ ਜ਼ਿਆਦਾ ਹੁੰਦਾ, ਬਟ ਉਹਨਾਂ ਨੂੰ ਇਹੀ ਜਦੋਂ ਇੰਸਪੈਕਸ਼ਨ, ਉਹਨਾਂ ਦੀ ਜਿਹੜੀ ਲੈਂਗੁਏਜ ਆ ਫਿਰ ਅਸੀਂ ਉਹਨਾਂ ਨੂੰ ਪੋਲਿਸ਼ ਕਰਦੇ ਹਾਂ। ਅਤੇ ਨੋਰਮਲੀ ਐਗਜ਼ਾਮੀਨਰ ਵੀ ਕਹਿੰਦੇ ਆ ਕਿ ਅਨਟਿਲ ਜਿਹੜਾ ਸਟੂਡੈਂਟ ਆ ਉਹ ਜੋ ਅਸੀਂ ਉਹਨੂੰ ਪੁੱਛਦੇ ਹਾਂ ਉਹਨੂੰ ਐਕਸਪਲੇਨ ਕਰ ਦਿੰਦਾ, ਦਿਸ ਇਜ਼ ਨਾਟ ਅ ਲੈਂਗੁਏਜ ਟੈਸਟ, ਇੱਕ ਸਕਿੱਲ ਟੈਸਟ ਆ, ਜੇ ਉਹ ਸਕਿੱਲ ਨੂੰ ਕਵਰ ਅਪ ਕਰਦਾ ਤਾਂ ਹੀ ਕੈਨ ਡੂ ਦੈਟ ਜੀ। ਅਤੇ ਬਾਟ ਸਾਹਿਬ ਇਸ ਪ੍ਰੋਫੈਸ਼ਨ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਤੁਹਾਡੇ ਤੋਂ ਸਿੱਖ ਕੇ ਗਏ ਹੋਣੇ ਹੈ, ਕੋਈ ਬਾਅਦ 'ਚ ਵੀ ਤੁਹਾਡੇ ਨਾਲ ਇਨ ਟੱਚ ਰਹਿੰਦੇ ਨੇ, ਕੋਈ ਉਹਨਾਂ ਨੂੰ ਰਸਤੇ 'ਚ ਸਮੱਸਿਆ ਆਉਂਦੀ ਹੋਵੇ ਬਾਅਦ 'ਚ ਵੀ ਤੁਸੀਂ ਕਿਤੇ ਹੈਲਪ ਕਰਦੇ ਹੋ ਉਹਨਾਂ ਦੀ? ਇਹ ਤਾਂ ਮੈਨੂੰ ਹਰ ਰੋਜ਼ ਹੀ ਕਰਨੀ ਪੈਂਦੀ ਹੈ ਜੀ ਜੀ। ਖਾਸ ਤੌਰ 'ਤੇ ਜਦੋਂ ਮੈਨੂੰ ਰਾਤ ਨੂੰ ਕਈ ਵਾਰੀ ਸਟੂਡੈਂਟ ਕਾਲ ਕਰਦੇ ਆ, ਆਵਰਸ ਆਫ ਸਰਵਿਸ, ਲੌਗ ਬੁੱਕ ਮੇਰੀ ਮੁੱਕ ਗਈ ਜੀ ਮੈਂ ਕੀ ਕਰਾਂ ਜੀ, ਜਾਂ ਇੱਕ ਦੂਜੀ ਰੈਗੂਲੇਸ਼ਨ ਜਿਹੜੀ ਮੈਨੂੰ ਅਕਸਰ ਕਾਲਾਂ ਰਾਤ ਨੂੰ ਆਉਂਦੀਆਂ ਨੇ, ਕਈ ਵਾਰੀ ਫੈਮਲੀ ਤੋਂ ਵੀ ਸੁਣਨਾ ਪੈਂਦਾ, ਹੈਜ਼ਮੈਟ, ਜਿਹਨੂੰ ਆਪਾਂ ਟਰਾਂਸਪੋਰਟੇਸ਼ਨ ਆਫ ਡੇਂਜਰਸ ਗੁੱਡਸ ਨੇ ਜੀ, ਨੌਰਥ ਅਮੈਰੀਕਾ ਦੇ ਵੀ ਜਿਹੜੇ ਟਰਾਂਸਪੋਰਟ ਐਂਡ ਡੇਂਜਰਸ ਗੁੱਡਸ ਦੀ ਜਿਹੜੇ ਬੜੀਆਂ ਕਲੀਅਰ ਕੱਟ ਰੈਗੂਲੇਸ਼ਨਸ ਨੇ, ਅਤੇ ਜੇ ਉਹਦੇ ਵਿੱਚ ਕਿਤੇ ਨਾ ਕਿਤੇ ਊਣਤਾਈ ਜਾਂ ਗਲਤੀ ਰਹਿ ਜਾਵੇ, ਉਹਦੀਆਂ ਟਿਕਟਸ ਵੀ ਬਹੁਤ ਵੱਡੀਆਂ ਹੁੰਦੀਆਂ ਨੇ, ਹਜ਼ਾਰਾਂ 'ਚ ਹੁੰਦੀਆਂ ਨੇ, ਉਹ ਪਲੈਕਾਰਡਿੰਗ ਕਰਨੀ ਹੁੰਦੀ ਆ, ਉਹ ਕਿਹੜੀ ਕਲਾਸ ਲਾਉਣੀ ਆ,
ਮੇਰੇ ਸਿਰਹਾਣੇ 'ਤੇ ਬੁੱਕਸ ਪਈਆਂ ਹੁੰਦੀਆਂ ਨੇ ਜੀ, ਮੈਂ ਰਾਈਟ ਵੇ ਉੱਠ ਕੇ ਉਹਨਾਂ ਨੂੰ ਹੈਲਪ ਕਰਦਾ ਅਤੇ ਆਲਮੋਸਟ ਮੈਨੂੰ ਹਰ ਰੋਜ਼ ਇੱਕ ਦੋ ਕਾਲਾਂ ਆਉਂਦੀਆਂ ਨੇ ਜੀ। ਅਤੇ ਪੰਜਾਬ 'ਚੋਂ ਜਿਹੜਾ ਸਟੂਡੈਂਟ ਜਾਂ ਜਿਹੜਾ ਵਿਅਕਤੀ ਇਹ ਸੋਚ ਕੇ ਆ ਜਾਂਦਾ ਕਿ ਟਰੈਕਿੰਗ ਤਾਂ ਇੱਥੇ ਡਰੀਮ ਹੈ, ਟਰੈਕਿੰਗ ਇਜ਼ ਅ ਲਗਜ਼ਰੀਅਸ ਲਾਈਫ, ਕਿਉਂਕਿ ਇਹਨਾਂ ਨੂੰ ਲੱਗਦਾ ਆ ਕਿ ਤੁਸੀਂ ਸੀਟ ਹਾਰਡ ਸੀਟ 'ਤੇ ਬੈਠੇ ਹੋ ਉਹ ਨਹੀਂ ਮੈਟਰ ਕਰਦਾ, ਡੋਲਰ ਅਸੀਂ ਸੋਚ ਲੈਂਦੇ ਹਾਂ, ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਕਿ ਭਾਈ ਕੀ ਸੋਚ ਕੇ ਟਰੈਕਿੰਗ 'ਚ ਆਇਓ, ਆਹ ਮੁਸ਼ਕਲਾਂ ਨੇ ਅਤੇ ਇਹ ਆਸਾਨੀਆਂ ਨੇ? ਅਸਲ ਵਿੱਚ ਰਵਿੰਦਰ ਜੀ, ਬਹੁਤ ਸਾਰੀਆਂ ਕਈ ਵਾਰ ਅੱਜ ਕੱਲ੍ਹ ਕਿਉਂਕਿ ਸੋਸ਼ਲ ਮੀਡੀਆ ਬਹੁਤ ਐਡਵਾਂਸ ਹੋ ਗਿਆ, ਮਿੰਟੋ ਮਿੰਟ ਹੀ ਜਿਹੜੀ ਤੁਹਾਡੀਆਂ ਵੀਡੀਓਜ਼ ਨੇ ਤੁਹਾਡੇ ਪਿੰਡ ਪਹੁੰਚ ਜਾਂਦੀਆਂ ਨੇ। ਜਿਹੜੇ ਪਿੱਛੇ ਬੈਠੇ ਨੇ ਉਹ ਵੀ ਸੋਚਦਾ ਵੀ ਪਤਾ ਨਹੀਂ ਟਰੱਕ ਇੱਕ ਸੋਨੇ ਦੀ ਖਾਣ ਹੈ ਜੀ। ਪਹਿਲਾਂ ਤਾਂ ਉਹ ਪਰਸੈਪਸ਼ਨ ਦਿਮਾਗ 'ਚੋਂ ਕੱਢ ਕੇ ਆਉਣ, ਹਰ ਬੰਦਾ ਇੱਕ ਪ੍ਰੋਫੈਸ਼ਨਲ ਡਰਾਈਵਰ ਨਹੀਂ ਬਣ ਸਕਦਾ, ਦੇਅਰ ਆਰ ਇਸ਼ੂਜ਼ ਜੀ। ਤਾਂ ਇਸ ਕਰਕੇ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਜਦੋਂ ਤੁਸੀਂ ਟਰੈਕਿੰਗ ਪ੍ਰੋਫੈਸ਼ਨ ਵਾਸਤੇ ਸੋਚਦੇ ਹੋ, ਪਹਿਲਾਂ ਤਾਂ ਤੁਸੀਂ ਆਪਣੀ ਅਵੈਲੂਏਸ਼ਨ ਕਰੋ, ਤੁਸੀਂ ਕਰ ਸਕਦੇ ਹੋ, ਫਿਰ ਤੁਹਾਨੂੰ, ਕਿਉਂਕਿ ਬੜਾ ਕੁਛ ਇਹਦੇ 'ਚ ਤਿਆਗ ਵੀ ਕਰਨਾ ਪੈਂਦਾ ਜੀ। ਸਟੂਡੈਂਟ ਕਈ ਲੋਕ ਹੁੰਦੇ ਆ ਕਿ ਲਾਇਸੈਂਸ ਲੈ ਲੈਂਦੇ ਆ, ਮੁੜ ਕੇ ਘਰੋਂ ਬਾਹਰ ਨਹੀਂ ਰਹਿਣਾ ਚਾਹੁੰਦੇ। ਟਰੈਕਿੰਗ ਲਾਈਫ ਇੱਦਾਂ ਦੀ ਆ ਕਿ ਤੁਹਾਨੂੰ ਕਈ ਵਾਰੀ ਵੀਕ ਵਾਸਤੇ ਵੀ ਬਾਹਰ ਰਹਿਣਾ ਪੈਂਦਾ, ਸਾਨੂੰ ਉਹ ਫੈਮਿਲੀ ਟਾਈਮ ਸੈਕਰੀਫਾਈਸ ਜੇ ਤੁਸੀਂ ਨਹੀਂ ਕਰ ਸਕਦੇ, ਆਈ ਥਿੰਕ ਤੁਸੀਂ ਡਿਸਟਰੈਕਸ਼ਨ ਦੇ ਵਿੱਚ ਕੋਈ ਨਾ ਕੋਈ ਗਲਤੀ ਜਾਂ ਕੋਈ ਨੁਕਸਾਨ ਕਰੋਗੇ। ਨੰਬਰ 2 'ਤੇ ਕਈ ਵਾਰੀ ਸਾਡੇ ਵਿੱਚ ਕਈ ਸਾਡੀਆਂ ਫਿਜ਼ੀਕਲ ਪ੍ਰੋਬਲਮਸ ਵੀ ਹੁੰਦੀਆਂ ਨੇ ਕਿ ਵੀ ਆਰ ਨੋਟ ਫਿਟ ਫੋਰ ਡਰਾਈਵਿੰਗ, ਇਸ ਕਰਕੇ ਸਿਰਫ ਸੁਪਨੇ ਲੈ ਲੈਣੇ। ਮੈਂ ਸੋਚਦਾ ਵੀ ਮੈਂ ਟਰੱਕ ਡਰਾਈਵ ਕਰਕੇ ਪਤਾ ਨਹੀਂ ਕੀ ਕਰ ਲੂੰਗਾ, ਸੁਪਨੇ ਲੈ ਲੈਣੇ ਹੋਰ ਗੱਲ ਆ, ਪਰ ਇੱਕ ਪ੍ਰੋਫੈਸ਼ਨਲ ਡਰਾਈਵਰ ਜਾਂ ਇਸ ਡਰਾਈਵ ਵਿੱਚ ਲੰਮਾ ਚਿਰ ਕਾਮਯਾਬ ਹੋਣ ਵਾਸਤੇ ਤੁਹਾਨੂੰ ਪੇਸ਼ੈਂਸ, ਟ੍ਰੇਨਿੰਗ, ਐਕਸਪੀਰੀਅੰਸ ਬੜੀਆਂ ਲੋੜਾਂ ਪੈਂਦੀਆਂ ਨੇ। ਜੇ ਤੁਸੀਂ ਆਪਣੇ ਆਪਣੀਆਂ ਸਕਿੱਲਸ ਨੂੰ ਪੋਲਿਸ਼ ਕਰ ਸਕਦੇ ਹੋ ਤਾਂ ਮੈਨੂੰ ਲੱਗਦਾ ਕਿ ਤੁਸੀਂ ਇਹ ਪ੍ਰੋਫੈਸ਼ਨ ਕਾਮਯਾਬ ਹੋ ਸਕਦੇ ਹੋ, ਪਰ ਇਕੱਲੇ ਸੁਪਨੇ ਲੈਣ ਨਾਲ ਕੁਛ ਨਹੀਂ ਬਣਨਾ। ਤੁਸੀਂ ਸਕੂਲ ਖੋਲ੍ਹ ਕੇ ਲੱਗਦਾ ਹੈ ਤੁਹਾਨੂੰ ਕਿ ਤੁਸੀਂ ਇੱਕ ਡਰੀਮ ਪੂਰਾ ਕਰ ਲਿਆ ਆ ਆਪਣਾ, ਜਾਂ ਇਹਨੂੰ ਤੁਸੀਂ ਕਿਸੇ ਹੋਰ ਲੈਵਲ 'ਤੇ ਲਿਜਾਣਾ ਚਾਹ ਰਹੇ ਹੋ? ਪਹਿਲੀ ਗੱਲ ਤਾਂ ਮੇਰਾ ਜਿਹੜਾ ਇੱਥੇ ਆਉਣ ਦਾ ਕਾਰਨ ਓਨੈਸਟਲੀ ਮਜਬੂਰੀ ਸੀ, ਕਿਉਂਕਿ ਜਦੋਂ ਮੈਂ ਲਾਈਸੈਂਸਿੰਗ ਸ਼ੁਰੂ ਕੀਤੀ ਉਦੋਂ ਇਹ ਹੁੰਦਾ ਸੀ ਕਿ ਜਿਹਨੇ ਪਿੰਡ 'ਚ ਟਰੈਕਟਰ ਟਰਾਲੀ ਚਲਾਈ ਆ ਉੱਥੇ ਕਾਮਯਾਬ ਹੁੰਦਾ, ਕਿਉਂਕਿ ਬੈਕਿੰਗ ਮੈਨੂਵਰ ਬੜੇ ਹਾਰਡ ਹੁੰਦੇ ਆ। ਅਤੇ ਮੈਂ ਫੈਮਿਲੀ, ਸਾਡੀ ਫੈਮਿਲੀ ਖੇਤੀ ਦੀ, ਮੇਰੇ ਫਾਦਰ ਸਾਹਿਬ ਡਾਕਟਰ ਸੀਗੇ, ਮੈਂ ਕਦੇ ਵੀ ਟਰੈਕਟਰ ਨਹੀਂ ਚਲਾਇਆ, ਮੈਨੂੰ ਬੜਾ ਹਾਰਡ ਲੱਗਦਾ। ਜੇ ਕਿਸੇ ਨੇ ਮੈਨੂੰ ਕਹਿ ਵੀ ਦੇਣਾ ਕਿ ਯਾਰ ਲਾਈਸੈਂਸ ਲੈ ਲਾ, ਮੈਨੂੰ ਐਵੇਂ ਲੱਗਦਾ ਸੀ ਯਾਰ ਮੈਨੂੰ ਗਾਲ ਕੱਢ ਰਿਹਾ। ਬਟ ਹੌਲੀ ਹੌਲੀ ਜਦੋਂ ਮੈਂ ਦੇਖਿਆ ਕਿ ਫਾਈਨੈਂਸ਼ੀਅਲ ਐਸਪੈਕਟਸ ਦੇਖੇ, ਆਸੇ ਪਾਸੇ ਝਾਤ ਮਾਰੀ ਅਤੇ ਮੈਂ ਇੰਡਸਟਰੀ 'ਚ ਆ ਗਿਆ। ਪਰ ਜਦੋਂ ਤੁਸੀਂ ਕਿਸੇ ਚੀਜ਼ ਤੋਂ ਜ਼ਿਆਦਾ ਡਰਦੇ ਹੋ ਨਾ, ਤੁਸੀਂ ਪ੍ਰੋਐਕਟਿਵ ਹੁੰਦੇ ਹੋ ਜੀ। ਤਾਂ ਮੈਨੂੰ ਐਵੇਂ ਲੱਗਦਾ ਕਿ ਜਦੋਂ ਮੈਂ ਇੰਡਸਟਰੀ 'ਚ ਆਇਆ, ਕਿਉਂਕਿ ਮੈਂ ਡਰਦਾ ਬਹੁਤ ਸੀ, ਡਰਨ ਕਰਕੇ ਜਿਹੜੀ ਆਪਣੀਆਂ ਸਕਿੱਲਸ ਨੂੰ ਮੈਂ ਬਹੁਤ ਜ਼ਿਆਦਾ ਪੋਲਿਸ਼ ਕਰਤਾ, ਮੈਂ ਓਵਰ ਰਿਐਕਟਿਵ ਅਤੇ ਪ੍ਰੀ ਪ੍ਰੋਐਕਟਿਵ ਅਪਰੋਚ ਜਿਹਨੂੰ ਕਹਿੰਦੇ ਆ ਹੈਗਾ ਸੀ, ਉਹਦੇ ਕਰਕੇ ਹੌਲੀ ਹੌਲੀ ਫਿਰ ਮੈਂ ਸੇਫਟੀ ਐਂਡ ਕੰਪਲਾਇੰਸ ਆਇਆ। ਅਤੇ ਮੈਨੂੰ ਉਦੋਂ ਲੱਗਣ ਲੱਗ ਗਿਆ ਕਿ ਨਹੀਂ ਯਾਰ, ਇਹ ਤੇਰਾ ਸੈਕਿੰਡ ਕੈਰੀਅਰ ਇਹੀ ਸੀਗਾ। ਅਤੇ ਫਿਰ ਮੈਂ ਜਦੋਂ ਕਿ ਪ੍ਰਾਈਵੇਟ ਕੈਰੀਅਰ ਕਾਲਜ ਬਣੇ, ਮੈਂ ਸਕੂਲ ਰਜਿਸਟਰ ਕਰਾਇਆ, ਉਦੋਂ ਬਾਅਦ ਫਿਰ ਮੇਰੇ ਡਰੀਮ ਚੇਂਜ ਹੋ ਗਏ ਅਪਾਰਟ ਫਰੋਮ ਮਨੀ। ਅਤੇ ਮੈਨੂੰ ਇਵੇਂ ਲੱਗਣ ਲੱਗ ਗਿਆ ਕਿ ਸਾਡੀ ਜਿਹੜੀ ਕਮਿਊਨਿਟੀ ਹੈ ਅਬਾਊਟ 60% ਟਰੈਕਿੰਗ ਨੂੰ ਹੋਲਡ ਕਰਦੀ ਅੰਟੇਰੀਓ 'ਚ ਜੀ। ਅਤੇ ਜਦੋਂ ਇੱਕ ਅਸੀਂ ਵਿਜ਼ੀਬਲ ਮਿਨੋਰਟੀ ਹਾਂ, ਅਤੇ ਜਦੋਂ ਵੀ ਕਿਤੇ ਐਕਸੀਡੈਂਟਸ ਹੁੰਦੇ ਨੇ ਜਾਂ ਕੋਈ ਵੀ ਗਲਤੀਆਂ ਰੋਡ 'ਤੇ ਸਾਡੇ ਬੱਚੇ ਜਾਂ ਸਾਡੇ ਡਰਾਈਵਰ ਕਰਦੇ ਨੇ, ਅਸੀਂ ਫਲੈਗ ਹੁੰਦੇ ਹਾਂ। ਅਤੇ ਮੇਰਾ ਹੁਣ ਤਾਂ ਡਰੀਮ ਇਹੀ ਆ ਕਿ ਕਮਿਊਨਿਟੀ ਨੂੰ ਡਿਫੈਂਸਿਵ ਅਪਰੋਚ ਸਿਖਾਉਣੀ, ਤਾਂ ਕਿ ਸਾਡੀ ਕਮਿਊਨਿਟੀ ਦਾ ਜਿਹੜਾ ਫੇਸ ਆ ਟਰੈਕਿੰਗ ਇੰਡਸਟਰੀ ਦੇ ਵਿੱਚ ਇੱਕ ਵਧੀਆ ਬਣਾ ਕੇ ਜਾਣ, ਨਾ ਕਿ ਉਹ ਜਿਹੜਾ ਡੇ ਬਾਈ ਡੇ ਇਸ਼ੂਜ਼ ਆ ਰਹੇ ਨੇ ਉਹਨੂੰ ਘਟਾਉਣ ਦੇ ਵਿੱਚ ਮੈਂ ਜਿੰਨੀ ਕੁ ਮਦਦ ਕਰ ਸਕਦਾ ਉਨੀ ਕੁ ਮੈਂ ਟਰਾਈ ਕਰ ਰਿਹਾ। ਬੜਾ ਵਧੀਆ ਸ਼ਬਦ ਵਰਤਿਆ ਬਾਟ ਸਾਹਿਬ ਨੇ, ਵਿਜ਼ੀਬਲ ਮੈਨੋਰਿਟੀ ਆ ਅਸੀਂ।
ਜਦੋਂ ਸਾਡਾ ਕੋਈ ਸ਼ਖਸ ਗਲਤੀ ਕਰ ਜਾਂਦਾ ਹੈ ਤਾਂ ਅਸੀਂ ਬਿਲਕੁਲ ਸਾਹਮਣੇ ਦਿਖਦੇ ਹਾਂ, ਔਰ ਲੋਕ ਰੈੱਡ ਫਲੈਗ ਕਰਦੇ ਨੇ, ਸ਼ਾਊਟ ਵੀ ਕਰਦੇ ਨੇ, ਗਲਤ ਵੀ ਬੋਲਦੇ ਨੇ, ਬਹੁਤ ਕੁਝ ਸਾਡੀ ਕਮਿਊਨਿਟੀ ਨੂੰ ਸੁਣਨਾ ਪੈਂਦਾ ਆ। ਜੇ ਉਹਦੇ 'ਚ ਤੁਸੀਂ ਕੋਈ ਆਪਣਾ ਰੋਲ ਵਿਅਕਤੀਗਤ ਤੌਰ 'ਤੇ ਨਿਭਾ ਰਹੇ ਹੋ ਕਿ ਉਸ ਕਮਿਊਨਿਟੀ ਨੂੰ ਬਦਨਾਮ ਕਰਨ ਦੇ ਵਿੱਚ ਜੋ ਲੋਕ ਯੋਗਦਾਨ ਪਾ ਰਹੇ ਨੇ ਉਹਨਾਂ ਨੂੰ ਤੁਸੀਂ ਸਮਝਾ ਰਹੇ ਹੋ, ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਤਾਂ ਇਹਦੇ ਤੋਂ ਵੱਡਾ ਨੋਬਲ ਕੌਜ਼ ਸ਼ਾਇਦ ਕੋਈ ਨਹੀਂ ਹੈ। ਬਟ ਸਾਹਿਬ, ਮੇਰਾ ਸਵਾਲ ਇਹ ਸੀਗਾ ਪਿਛਲਾ ਕਿ ਤੁਸੀਂ ਪਹਿਲਾਂ ਡਰਾਈਵਿੰਗ 'ਚ ਰਹੇ, ਮੈਂ ਉਹਨੂੰ ਰੀਫਰੇਜ਼ ਕਰਦਾ ਸਵਾਲ, ਫਿਰ ਤੁਸੀਂ ਕਾਲਜ ਖੋਲ੍ਹ ਲਿਆ, ਹੁਣ ਇਹ ਇੱਕ ਗੱਲ ਹੋਰ ਹੈ, ਟਰੈਕਿੰਗ ਸਕੂਲ ਨਹੀਂ ਹੁੰਦਾ ਜੀ, ਇਹ ਪ੍ਰਾਈਵੇਟ ਕੈਰੀਅਰ ਕਾਲਜਿਸ ਦੇ ਨਾਲ ਐਫੀਲੇਟ ਹੁੰਦੇ ਨੇ, ਯਾਨੀ ਕਿ ਇਹ ਬਹੁਤ ਵੱਡਾ ਇੱਕ ਐਜੂਕੇਸ਼ਨ ਦਾ ਸੈਕਟਰ ਹੈ, ਇੱਕ ਕਾਲਜ ਹੈ ਇਹ, ਜਿੱਦਾਂ ਤੁਸੀਂ ਆਮ ਕਾਲਜ, ਪ੍ਰਾਈਵੇਟ ਕਾਲਜ, ਬੀ ਏ ਵਾਲੇ, ਬੀ ਐੱਸ ਸੀ ਵਾਲੇ, ਹੋਰ ਕਾਲਜਿਸ ਦੇਖਦੇ ਹੋ, ਬਿਜ਼ਨਸ ਐਡਮਿਨਿਸਟ੍ਰੇਸ਼ਨ ਵਾਲੇ, ਉੱਦਾਂ ਹੀ ਇੱਕ ਬਹੁਤ ਵੱਡਾ ਕਾਲਜ ਹੈ ਜਿਹਨੂੰ ਚਲਾਉਣਾ, ਥਿਊਰੀ ਦੀਆਂ ਕਲਾਸਿਸ ਵੀ ਨੇ, ਪ੍ਰੈਕਟੀਕਲ ਕਲਾਸਿਸ ਵੀ ਨੇ। ਅਤੇ ਬਾਟ ਸਾਹਿਬ, ਤੁਸੀਂ ਪਹਿਲਾਂ ਇੰਡੀਆ 'ਚ ਟੀਚਰ ਸੀਗੇ, ਫਿਰ ਤੁਸੀਂ ਡਰਾਈਵਿੰਗ 'ਚ ਮਜਬੂਰੀ 'ਚ ਆ ਗਏ, ਹੁਣ ਤੁਸੀਂ ਫਿਰ ਟੀਚਰ ਬਣ ਗਏ। ਮੇਰਾ ਸਵਾਲ ਇਹ ਸੀ ਕਿ ਤੁਹਾਨੂੰ ਲੱਗਦਾ ਕਿ ਤੁਸੀਂ ਜੋ ਇੰਡੀਆ ਸੀਗੇ ਬੜੀ ਸਕੂਨ ਦੀ ਲਾਈਫ 'ਚ ਟੀਚਰ ਸੀਗੇ ਜੀ, ਇੱਥੇ ਹੀ ਮੈਂ ਟੀਚਰ ਬਣ ਗਿਆ, ਉੱਦਾਂ ਦਾ ਹੀ ਸਕੂਨ ਆ ਇੰਡੀਆ ਵਾਲਾ ਹੀ ਇੱਥੇ, ਜਾਂ ਇੱਥੇ ਆ ਟੀਚਿੰਗ ਪ੍ਰੋਫੈਸ਼ਨ ਥੋੜ੍ਹਾ ਡਿਫਰੈਂਟ ਹੈ? ਸਕੂਨ ਦੇ ਵੀ ਕਈ ਫੈਕਟਰ ਨੇ, ਜਿਹੜਾ ਮੈਂ ਮੰਨਦਾ ਮੈਂ ਹੁਣ ਸਕੂਨ 'ਚ ਕਿਸ ਕਰਕੇ ਹਾਂ, ਕਿਉਂਕਿ ਮੇਰਾ ਆਲਮੋਸਟ ਹਰ ਰੋਜ਼, ਕਿਉਂਕਿ ਮੈਂ ਏਅਰਬ੍ਰਿਕ ਇੰਡੋਰਸਮੈਂਟ ਦੀਆਂ ਕਲਾਸਿਸ ਲਾਉਂਦਾ, ਹਰ ਵੀਕਐਂਡ 'ਤੇ ਨਵੇਂ ਚਿਹਰੇ ਆਉਂਦੇ ਆ, ਜਦੋਂ ਨਵੇਂ ਲੋਕਾਂ 'ਚ ਮੈਨੂੰ ਇੰਟਰੈਕਟ ਕਰਨਾ ਬੜਾ ਵਧੀਆ ਲੱਗਦਾ, ਅਤੇ ਮੈਨੂੰ ਹੁਣ ਮੇਰਾ ਪੈਸ਼ਨ ਐਡਾ ਹੋ ਗਿਆ ਕਿ ਮੈਂ ਰੀਅਲੀ ਸਕੂਨ 'ਚ ਹਾਂ, ਅਤੇ ਮੈਂ ਰੀਅਲੀ ਬਹੁਤ ਵਧੀਆ ਫੀਲ ਕਰ ਰਿਹਾ ਕਿ ਜਦੋਂ ਮੈਂ ਕਿਸੇ ਨੂੰ ਅਵੇਅਰ ਕਰਦਾ, ਗਾਈਡ ਕਰਦਾ ਉਹਨੂੰ ਕਿ ਨਵਾਂ ਇੱਥੇ ਨਵੇਂ ਬੱਚੇ ਆਉਂਦੇ ਆ, ਉਹਨਾਂ ਨੂੰ ਸੈਟਲਮੈਂਟ ਵਾਸਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਕਿ ਟਰੈਕਿੰਗ ਦੇ ਨਾਲ ਰਿਲੇਟਡ ਵੀ ਨੇ, ਜਦੋਂ ਉਹਨਾਂ ਨੂੰ ਗਾਈਡ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ। ਯਾਨੀ ਕਿ ਅੰਦਰਲਾ ਅਧਿਆਪਕ ਹੈ ਜਿਹੜਾ, ਉਹ ਜਾਗ ਪਿਆ, ਉਹ ਜਾਗ ਪਿਆ ਅਤੇ ਉਹ ਇਸ ਵੇਲੇ ਸੈਟਿਸਫਾਈਡ ਹੈ, ਬਿਲਕੁਲ ਬਿਲਕੁਲ ਬਿਲਕੁਲ। ਸੋ ਬਹੁਤ ਧੰਨਵਾਦ ਬਾਟ ਸਾਹਿਬ, ਇਹਦੇ ਨਾਲ ਹੀ ਮੈਂ ਪੁੱਛਣਾ ਚਾਹੂੰਗਾ, ਹੁਣ ਇਸ ਵੇਲੇ ਟਰੈਕਿੰਗ ਇੰਡਸਟਰੀ ਦੀਆਂ ਵੇਜਿਸ ਬਹੁਤ ਘਟੀਆਂ ਹੋਈਆਂ ਨੇ ਜੀ, ਤੁਸੀਂ ਅਵੇਅਰ ਹੋ ਇਸ ਚੀਜ਼ ਤੋਂ, ਫਿਰ ਵੀ ਸਟੂਡੈਂਟ ਬਹੁਤ ਜ਼ਿਆਦਾ ਆ ਰਿਹਾ ਜਾਂ ਕੁਛ ਡਾਊਨਫਾਲ ਆਇਆ ਜੀ ਇਹਦੇ ਵਿੱਚ? ਜੇ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਇੱਕ ਪ੍ਰੋਫੈਸ਼ਨਲ ਟ੍ਰੇਨਿੰਗ ਪ੍ਰੋਵਾਈਡ ਕਰਦੇ ਹੋ ਤਾਂ ਸਾਡੇ ਕੋਲ 95% ਬਿਜ਼ਨਸ ਰੈਫਰਲਸ ਹੈ ਜੀ, ਸਾਨੂੰ ਸਟੂਡੈਂਟਸ ਦੀ ਐਡਮਿਸ਼ਨ ਦੇ ਵਿੱਚ ਅਜੇ ਤੱਕ ਤਾਂ ਕੋਈ ਇਸ਼ੂ ਨਹੀਂ ਆ ਰਿਹਾ। ਅਤੇ ਸੈਕਿੰਡਲੀ, ਜਿਹੜੀ ਟਰੈਕਿੰਗ ਇੰਡਸਟਰੀ ਆ ਨਾ, ਇਹ ਬਹੁਤਾ ਨਿਰਾਸ਼ਤਾ ਨਾਲ ਲੈਣ ਦੀ ਲੋੜ ਨਹੀਂ, ਅਪਸ ਐਂਡ ਡਾਊਨ ਹਰੇਕ ਫੀਲਡ 'ਚ ਆਉਂਦੇ ਆ। ਹੁਣ ਮੈਂ ਕੱਲ੍ਹ ਹੀ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਨਵੇਂ ਟਰੱਕਸ ਦੀ ਜਿਹੜੀ ਆ ਬੁਕਿੰਗ ਆ ਬਹੁਤ ਜ਼ਿਆਦਾ ਵਧੀਆ ਮਈ ਦੇ ਵਿੱਚ ਜਾਂ ਜੂਨ ਦੇ ਵਿੱਚ, ਇਹ ਕਿਉਂਕਿ ਇੰਡਸਟਰੀ ਦੇ ਜਿਹੜੇ ਵੱਡੇ ਧਨਾਂਤਰ ਨੇ ਉਹ ਇਹਦੀ ਪਲਸ 1 ਸਾਲ ਜਾਂ 6 ਮਹੀਨੇ ਪਹਿਲਾਂ ਪੜ੍ਹ ਲੈਂਦੇ ਨੇ। ਅੱਜ ਦੇ ਯੁੱਗ ਵਿੱਚ ਜੇ ਨਵੇਂ ਟਰੱਕਾਂ ਦੀ ਬੁਕਿੰਗ ਦੀ ਗਿਣਤੀ ਵੱਧ ਰਹੀ ਹੈ, ਇਟ ਮੀਨਸ ਇੰਡਸਟਰੀ ਗੋਇੰਗ ਟੂ ਬੀ ਔਨ ਬੈਕ ਟਰੈਕ ਵੈਰੀ ਸੂਨ, ਨਿਰਾਸ਼ ਹੋਣ ਦੀ ਲੋੜ ਨਹੀਂ। ਅਤੇ ਕਿਉਂਕਿ ਆਫਟਰ ਆਲ ਤੁਸੀਂ ਇੱਕ ਤਾਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਥੋੜ੍ਹੇ ਸਾਲਾਂ ਦੇ ਵਿੱਚ 1.5 ਮਿਲੀਅਨ ਪਾਪੂਲੇਸ਼ਨ ਵਧੀ ਹੈ, ਓਬੀਅਸਲੀ ਜਦੋਂ ਪਾਪੂਲੇਸ਼ਨ ਵੱਧਦੀ ਹੈ ਅਤੇ ਕਿੰਨੇ ਲੋਕ ਸਾਰਾ ਕੁਝ ਟਰੈਕਿੰਗ 'ਤੇ ਡਿਪੈਂਡੈਂਟ ਆ, ਯੂਰਪ ਵਾਂਗੂ ਸਾਡੀ ਜਿਹੜੀ ਕੋਈ ਰੇਲਵੇ ਇਨਫਰਾਸਟ੍ਰਕਚਰ ਇੰਨਾ ਸਟਰੋਂਗ ਨਹੀਂ ਹੈਗਾ, ਸਾਰਾ ਕੁਛ ਨੌਰਥ ਅਮੈਰੀਕਾ ਦੇ ਵਿੱਚ ਮੈਕਸੀਕੋ ਤੋਂ ਲੈ ਕੇ ਕੈਨੇਡਾ ਤੱਕ ਟਰੈਕਿੰਗ 'ਤੇ ਨਿਰਭਰ ਕਰਦਾ ਹੈ, ਇਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ। ਅਤੇ ਇੱਕ ਕਾਰਨ ਮੈਂ ਹੋਰ ਦੱਸਣਾ ਭੁੱਲ ਗਿਆ, ਉਹ ਸੀ ਸਾਡੀ ਆਟੋ ਇੰਡਸਟਰੀ, 40-45% ਜਿਹੜੇ ਟਰੱਕ ਸਾਡੇ ਡੈਡੀਕੇਟਡ ਆਟੋ ਇੰਡਸਟਰੀ ਨਾਲ ਜੁੜੇ ਸੀ, ਅਤੇ ਆਟੋ ਇੰਡਸਟਰੀ ਵੀ ਟ੍ਰਾਂਜੀਸ਼ਨ ਫੇਸ ਦੇ ਵਿੱਚ ਹੈ ਜੀ, ਕਿਉਂਕਿ ਇਲੈਕਟ੍ਰਿਕ ਕਾਰਾਂ ਵਾਲੇ ਕਾਰਾਂ ਦੇ ਪਲਾਂਟ ਬੰਦ ਹੋ ਕੇ ਉਹ ਆਪਣੇ ਆਪ ਨੂੰ ਟ੍ਰਾਂਸਫਾਰਮ ਕਰਨ ਗਿਆ ਇਲੈਕਟ੍ਰਿਕ ਕਾਰਸ ਵੱਲ,
ਅਤੇ ਜਦੋਂ ਵਿਦ ਇਨ 1 ਈਅਰ ਜਦੋਂ ਉਹ ਪਲਾਂਟ ਸ਼ੁਰੂ ਹੋ ਗਏ ਤਾਂ ਓਬੀਅਸਲੀ ਟਰੱਕਾਂ ਦੀ ਅਤੇ ਡਰਾਈਵਰਸ ਦੀ ਡਿਮਾਂਡ ਵਧਣੀ ਆ। ਆਈ ਐਮ ਵੈਰੀ ਆਪਟੀਮਿਸਟਿਕ ਅਬਾਊਟ ਦੈਟ ਜੀ। ਅਤੇ ਬਟ ਸਾਹਿਬ, ਜਦੋਂ ਤੁਸੀਂ ਸਕੂਲ ਦੇ ਵਿੱਚ ਗੱਲਬਾਤ ਕਰਦੇ ਹੋ ਸਟੂਡੈਂਟਸ ਨਾਲ, ਤੁਸੀਂ ਦੱਸਿਆ ਕਿ ਬੜਾ ਕਮਾਲ ਦਾ ਤੁਹਾਡਾ ਐਕਸਪੀਰੀਅੰਸ ਆ, ਬੜੇ ਰਿਲੇਸ਼ਨ ਤੁਹਾਡੇ ਵਧੀਆ ਬਣ ਜਾਂਦੇ ਆ, ਅਤੇ ਕੋਈ ਇੱਦਾਂ ਦੀ ਸਟੂਡੈਂਟ ਦੇ ਨਾਲ ਤੁਹਾਡੇ ਦੇ ਨਾਲ ਉਹੋ ਜਿਹੀ ਕੋਈ ਗੱਲਬਾਤ ਸੁਣਾ ਦਿਓ ਜਿਹੜਾ ਕਿ ਬਹੁਤ ਜਾਂ ਤਾਂ ਮੁਸ਼ਕਲ 'ਚ ਹੋਵੇ ਜਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਗਿਆ ਹੋਵੇ ਵੀ ਬਾਠ ਸਾਹਿਬ ਤੁਸੀਂ ਤਾਂ ਕਮਾਲ ਕਰਤੀ, ਅਤੇ ਤੁਹਾਨੂੰ ਉਹ ਸਾਰੀ ਜ਼ਿੰਦਗੀ ਯਾਦ ਰਹੂਗੀ ਉਹ ਜੀ? ਇੱਦਾਂ ਦੀਆਂ ਤਾਂ ਬਹੁਤ ਸਾਰੀਆਂ ਸਟੋਰੀਜ਼ ਨੇ ਜੀ। ਸਾਡੇ ਹੀ ਸਟੂਡੈਂਟਸ ਨੇ ਜਦੋਂ ਮੇਰੀ ਸਲਾਹ ਲੈ ਕੇ ਪਹਿਲੀ ਵਾਰੀ ਟਰੱਕ ਲਿਆ ਸੀ, ਅਤੇ ਜਦੋਂ ਹਰ ਵਾਰੀ ਮੇਰੇ ਕੋਲ ਉਹ ਮਠਿਆਈ ਦਾ ਡੱਬਾ ਲੈ ਕੇ ਆਉਂਦਾ ਕਿ ਮੈਂ 6 ਟਰੱਕ ਚਲਾ ਰਿਹਾ, ਉਹਦੀ ਏਜ ਹਲੇ ਲੈਸ ਦੈਨ 30 ਈਅਰਸ ਆ, ਫਿਰ ਉਹਨਾਂ ਦੇ ਚਿਹਰੇ ਦੀ ਜਿਹੜੀ ਮੁਸਕਾਨ ਆ, ਉਹਨਾਂ ਦੀ ਕੰਟੈਂਟਮੈਂਟ ਦੇਖ ਕੇ ਬਹੁਤ ਖੁਸ਼ੀ ਮਿਲਦੀ ਹੈ। ਵਟਸਐਪ ਸਭ ਤੋਂ ਵੱਡੀ ਸਮੱਸਿਆ ਸਟੂਡੈਂਟ ਨੂੰ ਡਿਊਰਿੰਗ ਕੋਰਸ ਬੈਕ ਦੀ ਆਉਂਦੀ ਹੈ, ਐਲ ਬੈਕ, ਐਸ ਬੈਕ, ਸੀ ਬੈਕ, ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਬੈਕਾਂ ਨੇ, ਉਹਨੂੰ ਤੁਸੀਂ ਕਿੱਦਾਂ ਨਜਿੱਠਦੇ ਹੋ? ਇਕੱਲੇ ਸਟੂਡੈਂਟ ਦੀ ਪ੍ਰੋਬਲਮ ਨਹੀਂ, ਇਹ ਕਈ ਵਾਰ ਲਾਇਸੈਂਸ ਲਾਉਣ ਤੋਂ ਬਾਅਦ ਵੀ ਪ੍ਰੋਬਲਮ ਆਉਂਦੀ ਹੈ ਜੀ। ਅਸੀਂ ਕਈ ਵਾਰ ਮੈਂ ਦੇਖਦਾ ਹੁੰਦਾ ਕਿ ਸੋਸ਼ਲ ਮੀਡੀਆ 'ਤੇ ਐਡ ਆਉਂਦੀ, ਅਸੀਂ ਤੁਹਾਡੀ ਬੈਕ ਲਾ ਕੇ ਜਾਂਦੇ ਹਾਂ ਜਿੱਥੇ। ਅਤੇ ਮੈਂ ਵੈਸੇ ਵੀ ਜਦੋਂ ਕਿਤੇ ਬਹੁਤ ਫਾਰ ਪਲੇਸਿਸ 'ਤੇ ਆਪਣੇ ਕਈ ਵਾਰੀ ਸਟੂਡੈਂਟ ਜਾਂ ਡਰਾਈਵਰ ਆਪਣੇ ਜਦੋਂ ਸੰਘਰਸ਼ ਕਰਦੇ ਆ ਬੈਕ ਲਾਉਣ ਵਾਸਤੇ ਵੇਅਰ ਹਾਊਸ ਦੇ ਵਿੱਚ, ਤਾਂ ਕਈ ਵਾਰੀ ਬੜੀ ਔਕਵਰਡ ਸਿਚੁਏਸ਼ਨ 'ਚ ਫਸ ਜਾਂਦੇ ਆ। ਅਤੇ ਬੈਕਿੰਗ ਦੀ ਟੈਕਨੀਕ ਸਿੱਖਣੀ ਬੜੀ ਜ਼ਰੂਰੀ ਹੈ, ਕਿਉਂਕਿ ਡਿਫਰੈਂਟ ਤਰ੍ਹਾਂ ਦੀਆਂ ਬੈਕਿੰਗ ਨੇ, ਮੋਸਟਲੀ ਸੀ ਕਹਿੰਦੇ ਆ ਬੈਕ, ਇਹ 2-3 ਤਰ੍ਹਾਂ ਦੀਆਂ ਮੇਨ ਬੈਕਿੰਗ ਨੇ। ਇੱਕ ਹੈਗੀ ਜੀ ਆਫ ਸੈਟ ਟੂ ਰਾਈਟ, ਆਫ ਸੈਟ ਟੂ ਲੈਫਟ, ਅਤੇ ਐਲੀ ਡੋਕ ਬੈਕਿੰਗ। ਅਸੀਂ ਤੁਸੀਂ ਇਹ ਦੇਖ ਹੀ ਰਹੇ ਹੋ ਕਿ ਅਸੀਂ ਹਰ ਇੱਕ ਸਿਚੁਏਸ਼ਨ ਦੇ ਵਿੱਚ ਸਟੂਡੈਂਟ ਨੂੰ ਹਰ ਇੱਕ ਤਰ੍ਹਾਂ ਦੀ ਜਿਹੜੀ ਬੈਕ ਆ ਉਹ, ਕਿਉਂਕਿ ਇੱਕ ਟੈਕਨੀਕ ਹੁੰਦੀ ਆ ਕਿ ਤੁਹਾਡਾ ਸਟੀਅਰਿੰਗ ਅਤੇ ਤੁਹਾਡੇ ਟ੍ਰੇਲਰ ਦੇ ਵੀਲ ਆ ਇੱਕ ਦੂਜੇ ਨਾਲ ਕਿਵੇਂ ਰਿਐਕਟ ਕਰਦੇ ਆ, ਕਿ ਕਿੱਧਰ ਨੂੰ ਸਟੀਅਰਿੰਗ ਘੁਮਾਇਆ ਅਤੇ ਕਿੱਧਰ ਨੂੰ ਉਹਦੇ ਟਾਇਰ ਮੂਵ ਕਰਦੇ ਆ। ਅਤੇ ਉਹ ਟੈਕਨੀਕ ਜਦੋਂ ਸਟੂਡੈਂਟ ਲਰਨ ਕਰ ਲੈਂਦਾ ਤਾਂ ਉਹ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਬੈਕਿੰਗ ਦੀ ਜਿਹੜੀ ਮਨੋਵਰਿੰਗ ਕਰ ਸਕਦਾ। ਪਰ ਜਦੋਂ ਉਹ ਹਿੱਟ ਐਂਡ ਟ੍ਰਾਇਲ ਮੈਥਡ ਦੇ ਵਿੱਚ ਫਸ ਜਾਂਦਾ ਨਾ, ਫਿਰ ਉਹ ਕਾਮਯਾਬ ਨਹੀਂ ਹੁੰਦਾ, ਅਤੇ ਫਿਰ ਉਹ ਜਿਹੜੀ ਤਾਣੀ ਬਾਣੀ ਉਲਝਦੀ ਦੀ ਉਲਝਦੀ ਫਾਈਨਲੀ ਉਹ ਅਪਸੈਟ ਹੋ ਕੇ ਕੋਈ ਨਾ ਕੋਈ ਡੈਮੇਜ ਕਰ ਲੈਂਦੇ। ਅਤੇ ਕਈ ਲੋਕ ਵੀਡੀਓ ਗੇਮਾਂ 'ਤੇ ਵੀ ਸਿੱਖਦੇ ਆ ਜੀ ਬੈਕ, ਮੈਂ ਦੇਖੇ ਉਹ ਬੜੀ ਵੱਡੀ ਪ੍ਰੋਬਲਮ ਆ ਜੀ। ਸਾਡੇ ਵੀ ਕਈ ਸਟੂਡੈਂਟ ਆਉਂਦੇ ਨੇ, ਅਸੀਂ ਉਹਨਾਂ ਨੂੰ ਟ੍ਰੇਨ ਕਰੀਦਾ, ਬਟ ਨੋਰਮਲੀ ਉਹ ਵੀਡੀਓਜ਼ ਦੇਖ ਕੇ ਲਰਨ ਕਰਦੇ ਆ, ਉਹ ਐਡੇ ਕੁ ਕਨਫਿਊਜ਼ ਹੁੰਦੇ ਆ। ਅਤੇ ਜਦੋਂ ਸਾਡੇ ਕੋਲ ਆਉਂਦੇ ਆ ਅਸੀਂ ਸੋਚੀਦਾ ਵੀ ਕੱਲ੍ਹ ਕੀ ਕਰ ਰਿਹਾ ਤੂੰ, ਅੱਜ ਕੀ ਕਰ ਰਿਹਾ, ਪਰ ਦੱਸਦੇ ਵੀ ਹੈ ਨਹੀਂ ਉਹ ਨਹੀਂ। ਅਤੇ ਤੁਹਾਨੂੰ ਬੈਕਿੰਗ ਦੀ ਟੈਕਨੀਕ ਇੱਕ ਇੰਸਟਰਕਟਰ ਜਿਹੜਾ ਕਿ ਸਕਿੱਲਡ ਇੰਸਟਰਕਟਰ ਹੀ ਸਿਖਾ ਸਕਦਾ, ਵੀਡੀਓ ਗੇਮਸ ਦੇਖ ਕੇ ਜਾਂ ਰੀਅਲ ਲਾਈਫ ਜੋ ਤੁਸੀਂ ਸਿੱਖ ਲੈਣੀ ਆ ਚੀਜ਼ ਉਹ ਤੁਹਾਡੀ ਉਮਰ ਭਰ ਕੰਮ ਆਉਂਦੀ ਆ, ਉੱਦਾਂ ਦੇ ਆ ਜਿਹੜੀਆਂ ਚੀਜ਼ਾਂ ਦੇ ਨਾਲ ਤੁਸੀਂ ਇਸ ਪ੍ਰੋਫੈਸ਼ਨ 'ਚ ਮੇਰਾ ਖਿਆਲ ਆ ਕਾਮਯਾਬ ਨਹੀਂ ਹੋ ਸਕਦਾ। ਚਲਾਓ ਬਾਠ ਸਾਹਿਬ, ਨਾਲੇ ਡੌਕ ਵਾਲੇ ਪਾਸੇ ਚੱਲਦੇ ਹਾਂ, ਨਾਲ ਤੁਹਾਡੇ ਨਾਲ ਹੋਰ ਗੱਲਾਂ ਕਰਦੇ ਹਾਂ। ਬੜਾ ਇੰਟਰਸਟਿੰਗ ਪ੍ਰੋਗਰਾਮ ਚੱਲ ਰਿਹਾ ਇਹ, ਬਹੁਤ ਰੋਚਕ ਲੱਗ ਰਿਹਾ। ਅਤੇ ਬਾਠ ਸਾਹਿਬ, ਬੜਾ ਵੱਡੀ ਕਮਿਊਨਿਟੀ ਬਣ ਗਈ ਟਰੱਕਿੰਗ ਦੀ, ਸਾਡੇ ਬੰਦਿਆਂ ਨੇ ਇੱਥੇ ਸਟ੍ਰਾਈਕਾਂ ਵੀ ਕਰਨੀਆਂ ਸ਼ੁਰੂ ਕਰਤੀਆਂ, ਬੜੀ ਕਮਾਲ ਦੀ ਇੱਕ ਵੱਡੀ ਇੰਡਸਟਰੀ ਬਣ ਗਈ ਜਿਹਦੇ 'ਚ ਪੰਜਾਬੀਆਂ ਨੇ ਬੜੇ ਵੱਡੇ ਨਾਮ ਖੱਟ ਲਏ। ਇੱਦਾਂ ਹੀ ਟਰੱਕਿੰਗ ਦੇ ਨਾਲ ਨਾਲ ਟਰੱਕਿੰਗ ਸਕੂਲਾਂ 'ਚ ਵੀ ਸਾਡੇ ਬੰਦਿਆਂ ਨੇ ਬਹੁਤ ਨਾਮ ਨਾਲ ਖੱਟਿਆ ਆ। ਬਿਲਕੁਲ ਜੀ, ਟਰੱਕਿੰਗ ਸਕੂਲ ਦੇ ਨਾਲ ਨਾਲ ਤੁਸੀਂ ਕੋਈ ਹੋਰ ਕੰਮ ਕਰ ਸਕਦੇ ਹੋ? ਜਿੱਦਾਂ ਅਕਸਰ ਕਿਹਾ ਜਾਂਦਾ ਭਾਈ ਆ ਰੀਅਲ ਇਸਟੇਟ ਕਰਦਾ ਤਾਂ ਤੇਰਾ ਸਟੋਰ ਵੀ ਹੈ, ਇਹਦੇ 'ਚ ਤੁਹਾਨੂੰ ਕਿੰਨੀ ਕੁ ਫੁਰਸਤ ਮਿਲਦੀ ਹੈ ਜੀ? ਅਰਵਿੰਦਰ ਜੀ, ਇੱਕ ਜ਼ਿੰਦਗੀ ਦਾ ਇੱਕ ਬੇਸਿਕ ਜਿਹਾ ਫਲਸਫਾ ਹੈ ਕਿ ਇੱਕ ਏਜ ਦੇ ਵਿੱਚ ਆ ਕੇ ਤੁਹਾਨੂੰ ਆਪਣੀ ਸਪੀਡ ਸਲੋ ਕਰ ਦੇਣੀ ਚਾਹੀਦੀ ਹੈ, ਨਹੀਂ ਤੁਹਾਨੂੰ ਹੈਲਥ ਇਸ਼ੂਜ਼ ਅਤੇ ਫੈਮਿਲੀ ਅਤੇ ਸੋਸ਼ਲ ਇਸ਼ੂਜ਼ ਆਉਣੇ ਸ਼ੁਰੂ ਹੋ ਜਾਂਦੇ ਆ। ਅਤੇ ਮੈਂ ਆਪਣੀ ਸਪੀਡ ਹੁਣ ਸਲੋ ਕਰਨ ਲੱਗਿਆ, ਮੈਂ ਫੁੱਲ ਟਾਈਮ ਆਪਣੇ ਆਪ ਨੂੰ ਡੈਡੀਕੇਟਡ ਸਕੂਲ 'ਤੇ ਕਰ ਰਿਹਾ, ਨਾ ਕਿ ਮੈਂ ਪੈਸੇ ਕਮਾਉਣ ਵਾਸਤੇ।
ਤਾਂ ਕਿ ਮੈਂ ਇੱਕ ਸਾਡੀ ਇੰਡਸਟਰੀ ਨੂੰ ਵਧੀਆ ਸੇਫ ਡਰਾਈਵਰ ਅਸੀਂ ਪ੍ਰੋਵਾਈਡ ਕਰ ਸਕੀਏ ਜੀ। ਅਤੇ ਲੋਕ ਜਿਹੜੇ ਇਸ ਇੰਡਸਟਰੀ 'ਚ ਯਾਨੀ ਕਿ ਐਜੂਕੇਸ਼ਨ ਸੈਕਟਰ 'ਚ ਟਰੈਕਿੰਗ 'ਚ ਆਉਣਾ ਚਾਹੁੰਦੇ ਹੈ, ਉਹਨਾਂ ਨੂੰ ਤੁਸੀਂ ਕੀ ਸਲਾਹ ਦਿਓਗੇ, ਕੀ ਗਾਈਡ ਕਰੋਗੇ ਉਹਨਾਂ ਨੂੰ? ਮੇਰਾ ਤੁਹਾਡਾ ਟਰੈਕਿੰਗ ਜਾਂ ਡਰਾਈਵਿੰਗ ਸਕੂਲ? ਡਰਾਈਵਿੰਗ ਸਕੂਲ ਦੇ ਵਿੱਚ ਬਿਲਕੁਲ ਜੀ, ਡਰਾਈਵਿੰਗ ਸਕੂਲ ਦਾ ਸਕੋਪ ਹੈਗਾ, ਆਉਣਾ ਚਾਹੀਦਾ, ਬਟ ਪ੍ਰੋਫੈਸ਼ਨਲ ਅਪਰੋਚ ਲੈ ਕੇ ਜੀ, ਗਾਈਡਲਾਈਨਸ ਫੋਲੋ ਕਰਕੇ। ਇਹ ਨਹੀਂ ਕਿ ਸਿਰਫ ਉਹਨੂੰ ਪਾਸ ਕਰਾਉਣਾ, ਉਹਨੂੰ ਇਹੋ ਜਿਹੀ ਟ੍ਰੇਨਿੰਗ ਪ੍ਰੋਵਾਈਡ ਕਰੋ ਕਿ ਉਹ ਲਾਈਫ ਲੌਂਗ ਦੇ ਵਿੱਚ ਇੱਕ ਸਕਸੈਸਫੁਲ ਡਰਾਈਵਰ ਨਹੀਂ, ਇੱਕ ਸਕਸੈਸਫੁਲ ਐਂਟਰਨਿਓਰ ਵੀ ਬਣੇ। ਅਤੇ ਉਸ ਇੰਡਸਟਰੀ ਵਿੱਚ ਜਿਵੇਂ ਕਿ ਪੁਰਾਣੇ ਲੋਕ ਸਾਡੇ ਆਏ, ਉਹ ਜਿਹੜੀ ਸਾਡੀ ਨਵੀਂ ਜਨਰੇਸ਼ਨ ਵੀ ਇਸ ਇੰਡਸਟਰੀ ਦੇ ਵਿੱਚ ਆਵੇ ਅਤੇ ਆਪਣੀਆਂ ਟਰੈਕਿੰਗ ਕੰਪਨੀਆਂ ਖੜੀਆਂ ਕਰੇ, ਮੇਰਾ ਡ੍ਰੀਮ ਹੋਇਆ ਜੀ। ਅਤੇ ਜਿਹੜੇ ਬੱਚੇ ਬਹੁਤ ਤੇਜ਼ੀ ਕਰਦੇ ਆ ਜੀ ਟਰੈਕਿੰਗ ਦੇ ਵਿੱਚ, ਕਿਉਂਕਿ ਏਜ ਉਹੋ ਜਿਹੀ ਹੁੰਦੀ ਹੈ 20-21 ਸਾਲ, 22 ਸਾਲ, 23 ਸਾਲ, 24 ਸਾਲ ਤੱਕ, ਉਹ ਏਜ ਫੈਕਟਰ ਤੋਂ ਮੈਨੂੰ ਕੁਐਸਚਨ ਯਾਦ ਆਇਆ ਤੁਹਾਡਾ, ਉਹਨਾਂ ਨੂੰ ਤੁਸੀਂ ਕਿੱਦਾਂ ਠੱਲਦੇ ਹੋ ਕਿ ਭਾਈ ਪੇਸ਼ੈਂਸ ਨਾਲ ਚੱਲੋ, ਇਹ ਤਾਂ ਬੜਾ ਪੇਸ਼ੈਂਸ ਵਾਲਾ ਕੰਮ ਆ? ਬਿਲਕੁਲ, ਦੋ ਪਾਸੇ ਦੀ ਕਾਹਲੀ ਕਰਦੇ ਆ, ਡਰਾਈਵਿੰਗ 'ਤੇ ਤਾਂ ਕਾਹਲੀ ਕਰਦੇ ਆ ਜੀ, ਉਹ ਪਤਾ ਨਹੀਂ ਇੱਕ ਜਨਰੇਸ਼ਨ 'ਚ ਗੈਪ ਹੋ ਗਿਆ। 2 ਨੰਬਰ 'ਤੇ ਕਈ ਵਾਰੀ ਜਲਦੀ ਜਲਦੀ ਅਮੀਰ ਹੋਣ ਦੀ ਕਾਹਲੀ ਕਰਦੇ ਆ, ਉਹ ਬਿਨਾਂ ਕਿਸੇ ਨੌਲੇਜ ਤੋਂ, ਕਿਸੇ ਕੈਲਕੂਲੇਸ਼ਨ ਤੋਂ ਟਰੱਕ ਲੈ ਕੇ ਕਿਸੇ ਕੰਪਨੀ 'ਚ ਪਾ ਲਿਆ, ਅਤੇ ਕੰਪਨੀ ਤੁਹਾਨੂੰ ਪ੍ਰੋਪਰ ਪੇ ਨਹੀਂ ਕਰ ਰਹੀ, ਤੁਹਾਨੂੰ ਇਕਨੋਮਿਕਸ ਕੈਲਕੂਲੇਟ ਕਰਨੀ ਹਜੇ ਆਈ ਨਹੀਂ, ਉਹ ਜਿਹੜੇ ਫੇਲਰਸ ਹੁੰਦੇ ਆ ਉਹ ਬੜੇ ਡਿਜ਼ਾਸਟਰਸ ਹੁੰਦੇ ਆ, ਖਤਰਨਾਕ ਹੁੰਦੇ ਆ। ਅਸੀਂ ਅੱਗੇ ਇਹ ਕਹਿੰਦਾ ਕਿ ਅਸੀਂ, ਮੈਂ ਇਹੀ ਸੁਜੈਸਟ ਕਰੂੰਗਾ ਕਿ ਪਹਿਲਾਂ ਜਦੋਂ ਤੁਸੀਂ ਐਜ਼ ਏ ਡਰਾਈਵਰ ਇੰਡਸਟਰੀ ਦੇ ਵਿੱਚ ਆਉਂਦੇ ਹੋ, ਜੇ ਤੁਸੀਂ ਡਿਸਾਈਡ ਕਰ ਹੀ ਲਿਆ ਕਿ ਮੈਂ ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਕਰਨਾ, ਤਾਂ ਇਹਦੇ ਵਿੱਚ 2-4 ਸਾਲ ਲਾਓ, ਆਪਣੇ ਜਿਹੜੇ ਤੁਹਾਡੇ ਸੀਨੀਅਰਸ ਨੇ ਉਹਨਾਂ ਤੋਂ ਕੁਛ ਲਰਨ ਕਰੋ। ਜਦੋਂ ਤੁਹਾਨੂੰ ਇਹਦੇ ਹਰ ਐਸਪੈਕਟ, ਇਕਨੋਮਿਕ ਐਸਪੈਕਟ, ਜਦੋਂ ਤੁਸੀਂ ਆਪਣੇ ਆਪ ਨੂੰ ਫੀਲ ਕਰਦੇ ਹੋ ਕਿ ਹੁਣ ਮੈਂ ਸੰਤੁਸ਼ਟ ਹਾਂ, ਤਾਂ ਆਪਣੇ ਆਪ ਨੂੰ ਐਂਟਰਪ੍ਰੀਨਿਓਰ ਦੇ ਵਿੱਚ ਸ਼ਿਫਟ ਕਰੋ, ਤਾਂ ਤੁਹਾਡੀ ਜਿਹੜੀ ਤਰੱਕੀ ਹੋਊਗੀ ਸਸਟੇਨੇਬਲ ਹੋਊਗੀ, ਤਾਂ ਕਿ ਤੁਹਾਨੂੰ ਕਿਸੇ, ਇਹ ਨਹੀਂ ਕਿ ਤੁਸੀਂ ਜਲਦੀ ਕੋਈ ਘਾਟਾ ਪਾ ਕੇ ਕਿਸੇ ਹੋਰ ਫੀਲਡ 'ਚ ਚਲੇ ਗਏ। ਕਈ ਵਾਰੀ ਨਾ ਜਦੋਂ ਪ੍ਰੋਫੈਸ਼ਨ ਚੇਂਜ ਕਰਨਾ, ਬੜਾ ਮਹਿੰਗਾ ਪੈ ਜਾਂਦਾ ਜੀ, ਉਹ ਫਿਰ ਸਾਰੀ ਉਮਰ ਨੈਗੇਟਿਵਿਟੀ ਹੀ ਫੈਲਾਉਂਦੇ ਸਮਾਜ ਵਿੱਚ ਜੀ। ਸੋ ਅੱਜ ਅਸੀਂ ਬਾਠ ਸਾਹਿਬ ਦਾ ਪ੍ਰੋਗਰਾਮ ਕੈਨੇਡਾ ਫੈਕਟਸ ਦੇ ਵਿੱਚ ਵੀ ਬਹੁਤ ਧੰਨਵਾਦ ਕਰਦੇ ਹਾਂ ਬਾਠ ਸਾਹਿਬ ਤੁਹਾਡਾ ਅਸੀਂ, ਅਤੇ ਨਾਲ ਹੀ ਆਸ ਕਰਦੇ ਹਾਂ ਕਿ ਸਾਡੇ ਨਵੇਂ ਡਰਾਈਵਰ ਵੀਰ ਜਿਹੜੇ ਸਕੂਲਾਂ 'ਚੋਂ ਪਾਸ ਹੋ ਕੇ ਜਾ ਰਹੇ ਨੇ, ਕਿਸੇ ਵੀ ਕਾਲਜ 'ਚੋਂ ਲਾਇਸੈਂਸ ਲੈ ਰਹੇ ਨੇ, ਕਿਤੋਂ ਵੀ ਲੈ ਰਹੇ ਨੇ, ਤਾਂ ਉਹ ਇਮਾਨਦਾਰੀ ਨਾਲ ਲਾਇਸੈਂਸ ਲੈਣਗੇ, ਇਮਾਨਦਾਰੀ ਨਾਲ ਰੋਡ ਦੇ ਉੱਤੇ ਡਰਾਈਵ ਕਰਨਗੇ, ਸੇਫ ਡਰਾਈਵ ਕਰਨਗੇ। ਅਤੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਮੇਰੇ ਖਿਆਲ ਪ੍ਰੋਗਰਾਮ ਪੈਣ ਤੋਂ 15-20 ਦਿਨ ਬਾਅਦ ਤੱਕ, ਮਹੀਨੇ ਤੱਕ, ਬਾਠ ਸਾਹਿਬ ਖੁਦ ਵੀ ਉਹਨੂੰ ਦੇਖਦੇ ਰਹਿਣਗੇ ਕਮੈਂਟਸ ਦੇ ਵਿੱਚ, ਅਤੇ ਤੁਹਾਡੇ ਸਵਾਲਾਂ ਦੇ ਜਵਾਬ ਦੇ ਪਾਉਣਗੇ। ਬਹੁਤ ਬਹੁਤ ਧੰਨਵਾਦ।